ਸਭ ਦਾ ਸਵਾਗਤ। ਅੱਜ ਆਪਾਂ ਦੋਸਤੋ ਗੱਲ ਕਰਨੀ ਆ, ਕੋਈ ਖਾਸ ਨਹੀਂ, ਕੋਈ ਟੌਪਿਕ ਨਹੀਂ ਅੱਜ ਦਾ। ਅੱਜ ਆਪਾਂ ਮੀਨਸ ਜ਼ਿਆਦਾ ਬੋਦਰ ਨਹੀਂ ਕਰਨਾ। ਅੱਜ ਆਪਾਂ ਥੋੜ੍ਹਾ ਜਿਹਾ ਆਪਾਂ ਕਾਮਨ ਗੱਲਾਂ ਹੀ ਅੱਜ ਕਰਨੀਆਂ, ਕਿਸ ਤਰੀਕੇ ਨਾਲ ਕੀ ਗੱਲਾਂ ਆਪਾਂ ਕਰਦੇ ਹਾਂ ਲਾਈਫ 'ਚ। ਥੋੜ੍ਹੀ ਜਿਹੀ ਇੰਟਰੋਡਕਸ਼ਨ ਮੈਂ ਆਪਣੀ ਦਿਆਂਗਾ ਕਿ ਮੇਰੀ ਜੋ ਐਜੂਕੇਸ਼ਨ ਹੈ ਕਿਸ ਤਰੀਕੇ ਨਾਲ ਮੈਂ ਮੀਨਸ ਕੀ ਕਰ ਰਿਹਾ ਲਾਈਫ ਦੇ ਵਿੱਚ। ਜੇ ਆਪਾਂ ਮੀਨਸ ਜਿਹੜੀਆਂ ਕਾਮਨ ਗੱਲਾਂ ਨੇ, ਕਾਮਨ ਗੱਲਾਂ ਆਪਾਂ ਕਰਦੇ ਹਾਂ ਬੈਠ ਕੇ ਘਰ ਦੇ ਵਿੱਚ, ਉਸ ਦੇ ਵਿੱਚ ਆਪਾਂ ਨੂੰ ਮੀਨਸ ਇੱਕ ਰਿਲੈਕਸੇਸ਼ਨ ਫੀਲ ਹੁੰਦੀ ਹੈ। ਸਾਨੂੰ ਜਿਹੜੀ ਕਾਮਨ ਟਾਕਸ ਆ ਉਹ ਮੀਨਸ ਕਰਨੀਆਂ ਚਾਹੀਦੀਆਂ ਨੇ ਆਪਣੇ ਘਰ ਦੇ ਵਿੱਚ ਬੈਠ ਕੇ। ਜੇ ਆਪਣੀ ਕੋਈ ਔਨਲਾਈਨ ਆਪਾਂ ਸਟਾਰਟ ਕੀਤੀ ਹੁੰਦੀ ਟਾਕ, ਤਾਂ ਆਪਾਂ ਅੱਜ ਜ਼ਰੂਰ ਟਾਕ ਕਰਨੀ ਸੀ ਆਡੀਅנס ਦੇ ਨਾਲ ਵੀ। ਅਤੇ ਪਰ ਆਪਾਂ ਨੈਕਸਟ ਜਦੋਂ ਸੀਜ਼ਨ ਸਟਾਰਟ ਕਰਾਂਗੇ ਉਹਦੇ ਵਿੱਚ ਆਪਾਂ ਔਨਲਾਈਨ ਟਾਕ ਵੀ ਸਟਾਰਟ ਕਰਾਂਗੇ, ਤਾਂ ਕਿ ਮੀਨਸ ਕੋਈ ਵੀ ਜੋ ਆਡੀਅנס ਹੈ ਜੋ ਗੱਲ ਕਰਨਾ ਚਾਹੁੰਦਾ ਹੈ, ਕਿਸੇ ਪ੍ਰਕਾਰ ਦੀ ਜੋ ਇਨਫੋਰਮੇਸ਼ਨ ਵੀ ਚਾਹੁੰਦਾ ਹੈ, ਕਿ ਕੋਈ ਨੌਲੇਜ ਚਾਹੁੰਦਾ ਲਾਈਫ ਦੇ ਬਾਰੇ, ਉਹਦੇ ਬਾਰੇ ਵੀ ਆਪਾਂ ਗੱਲ ਕਰ ਸਕੀਏ। ਇਹ ਆਪਣਾ ਹੁਣ ਜਿਹੜਾ ਸੀਜ਼ਨ ਹੈ ਆਪਾਂ ਬਸ ਦੇਖਦੇ ਹਾਂ ਐਪੀਸੋਡਸ ਕਿੰਨੇ ਹੋਰ ਕਰ ਸਕਦੇ ਹਾਂ, ਅਤੇ ਆਪਾਂ ਫਿਰ ਇਹ ਸੀਜ਼ਨ 1 ਹੈ ਜਿਹੜਾ ਇਹ ਕਲੋਜ਼ ਕਰ ਦਿਆਂਗੇ। ਫਿਰ ਜਿਹੜਾ ਆਪਾਂ ਨੈਕਸਟ ਸੀਜ਼ਨ ਸਟਾਰਟ ਕਰਾਂਗੇ ਉਸ ਦੇ ਵਿੱਚ ਥੋੜ੍ਹਾ ਜਿਹਾ ਐਡਵਾਂਸ ਫੀਚਰਸ ਦੇ ਨਾਲ ਕਰਾਂਗੇ। ਇੱਕ ਉਹਦੇ 'ਚ ਆਪਾਂ ਔਨਲਾਈਨ ਟਾਕ ਰੱਖਾਂਗੇ, ਇੱਕ ਥੋੜ੍ਹਾ ਜਿਹਾ ਇਸ ਤਰ੍ਹਾਂ ਦੇਖਾਂਗੇ ਕਿ ਜਿਸ ਨਾਲ ਜਿਹੜੇ ਆਡੀਅנס ਹੈ ਉਹਨਾਂ ਦੀ ਐਂਟਰਟੇਨਮੈਂਟ ਵੀ ਹੋ ਸਕੇ ਅਤੇ ਉਹਨਾਂ ਨੂੰ ਨੌਲੇਜ ਵੀ ਮਿਲ ਸਕੇ। ਜਿਸ ਤਰ੍ਹਾਂ ਹੁਣ ਆਪਾਂ ਸਿਰਫ ਨੌਲੇਜ ਦੀ ਗੱਲ ਕਰਦੇ ਹਾਂ, ਨੌਲੇਜ ਦੇ ਨਾਲ ਕੀ ਹੈ ਕਿ ਜ਼ਿਆਦਾ ਲੋਕ ਜੁੜ ਨਹੀਂ ਸਕਦੇ, ਨੌਲੇਜ ਦੀ ਗੱਲ ਸੁਣਨੀ ਮੁਸ਼ਕਿਲ ਹੁੰਦੀ ਹੈ। ਅਤੇ ਇਸ ਕਰਕੇ ਆਪਾਂ ਮੀਨਸ ਰੈਗੂਲਰ ਜਿਹੜੀ ਨੌਲੇਜ ਹੈ, ਨੌਲੇਜ ਵੀ ਆਪਾਂ ਨੈਕਸਟ ਸੀਜ਼ਨ ਦੇ ਵਿੱਚ ਇਸ ਤਰੀਕੇ ਨਾਲ ਕਰਾਂਗੇ ਕਿ ਨੌਲੇਜ ਜਿਹੜੀ ਈਜ਼ੀਲੀ ਅੰਡਰਸਟੈਂਡ ਵੀ ਹੋ ਜੇ ਅਤੇ ਥੋੜ੍ਹਾ ਜਿਹਾ ਐਂਟਰਟੇਨ ਵੀ ਮੀਨਸ ਆਡੀਅנס ਦਾ ਬਣਿਆ ਰਹੇ। ਜਿਸ ਤਰ੍ਹਾਂ ਮੈਂ ਆਪਣੀ ਗੱਲ ਕਰਾਂ, ਜਿਸ ਤਰ੍ਹਾਂ ਮੈਂ ਦੱਸਿਆ ਹੋਇਆ ਕਿ ਮੈਂ ਇੱਕ ਮੂਵੀ ਰਾਈਟਰ ਹਾਂ, ਵੈੱਬ ਸੀਰੀਜ਼ ਰਾਈਟਰ ਹਾਂ, ਅਤੇ ਮੈਂ ਇੰਜੀਨੀਅਰ ਹਾਂ। ਮੇਰੇ ਕੋਲ ਡਿਗਰੀ ਇੰਜੀਨੀਅਰ ਦੀ ਹੈ ਅਤੇ ਫੋਰਨ ਐਜੂਕੇਸ਼ਨ ਵੀ ਹੈ ਮੇਰੇ ਕੋਲ। ਜਿਸ ਤਰ੍ਹਾਂ ਆਪਾਂ ਇੱਕ ਲਾਸਟ ਗੱਲ ਕੀਤੀ ਸੀ, ਮੈਂ ਟੋਰਾਂਟੋ ਕੈਨੇਡਾ ਹੰਬਰ ਕਾਲਜ ਤੋਂ ਪੜ੍ਹਿਆ ਹੋਇਆ। ਉੱਥੇ ਮੈਂ ਬਿਜ਼ਨਸ ਮੈਨੇਜਮੈਂਟ ਦਾ ਡਿਪਲੋਮਾ ਉੱਥੋਂ ਮੈਂ ਕੀਤਾ ਸੀ। ਇਹ ਮੈਂ ਗਿਆ ਸੀ, ਮੈਂ 2010 ਦੇ ਵਿੱਚ ਕੈਨੇਡਾ ਗਿਆ ਸੀ, ਅਤੇ 2010 'ਚ ਮੈਂ ਇੰਜੀਨੀਅਰਿੰਗ ਬੈਕਗਰਾਊਂਡ ਸੀ ਮੇਰੀ। ਮੈਂ ਉੱਥੇ ਜਾ ਕੇ ਆਪਣਾ ਇੰਜੀਨੀਅਰਿੰਗ ਹੈ ਜੋ ਉਹ ਕੰਟੀਨਿਊ ਨਹੀਂ ਕਰ ਪਾਇਆ। ਉੱਥੇ ਥੋੜ੍ਹਾ ਜਿਹਾ ਮੀਨਸ ਕਹਿ ਲਓ ਕਿ ਮਾਹੌਲ ਨਵਾਂ ਸੀ। ਜੋ ਮੈਨੂੰ ਲੋਕ ਮਿਲੇ ਉਹਨਾਂ ਕੋਲ ਵੀ ਇੰਨਾ ਅਸੈਸ ਹੈ ਨਹੀਂ ਸੀ ਐਜੂਕੇਸ਼ਨ ਦਾ, ਕਿ ਐਜੂਕੇਸ਼ਨ ਕੀ ਹੁੰਦੀ ਹੈ, ਮੀਨਸ ਕਰੀਅਰ ਕੀ ਹੁੰਦਾ। ਅਤੇ ਜਿਹੜੇ ਸਾਨੂੰ ਉੱਥੇ ਇਮੀਗ੍ਰੇਸ਼ਨ ਏਜੰਟਸ ਵੀ ਸੀਗੇ ਉਹ ਵੀ ਇਸ ਤਰ੍ਹਾਂ ਦੇ ਮਿਲੇ, ਉਹਨਾਂ ਨੂੰ ਨਹੀਂ ਸੀ ਇਹ ਗੱਲ ਦਾ ਪਤਾ ਕਿ ਜਿਹੜੀ ਅਟੈਚਡ ਸਟੱਡੀ ਦਾ ਕੀ ਮਤਲਬ ਹੈ, ਅਤੇ ਜਿਹੜਾ ਆਪਾਂ ਇੱਕ ਡਿਫਰੈਂਟ ਜਿਹੜੀ ਆਪਾਂ ਇੱਕ ਅਪਰੋਚ ਕਰਨੀ ਸਟੱਡੀ ਨੂੰ, ਜਿਸ ਨੂੰ ਆਪਾਂ ਦੇਖਿਆ ਹੀ ਨਹੀਂ, ਅਤੇ ਉਸ ਦੇ ਨਾਲ ਸਟੂਡੈਂਟ ਨੂੰ ਔਖ ਹੋ ਸਕਦੀ ਹੈ। ਜਦੋਂ ਮੈਂ ਮੀਨਸ ਉੱਥੇ ਮੈਂ 2010 4 ਸੈਪਟੰਬਰ ਸੀ ਸ਼ਾਇਦ, 4 ਸੈਪਟੰਬਰ 2010, ਅਤੇ ਜਦੋਂ ਆਪਾਂ ਇੱਥੋਂ ਚੱਲਦੇ ਹਾਂ ਤਾਂ ਉੱਥੇ ਆਪਾਂ ਸੇਮ ਡੇਟ 'ਤੇ ਮੀਨਸ ਪਹੁੰਚ ਜਾਂਦੇ ਹਾਂ। 4 ਸੈਪਟੰਬਰ ਨੂੰ ਚੱਲਦੇ ਹਾਂ, 4 ਸੈਪਟੰਬਰ ਨੂੰ ਹੀ ਉੱਥੇ ਪਹੁੰਚ ਜਾਂਦੇ ਹਾਂ। ਅਤੇ ਬਸ ਮੇਰਾ ਜਿਹੜਾ ਤੁਸੀਂ ਕਹਿ ਲਓ ਮੇਰੇ ਕੋਲ 2 ਦਿਨ ਸੀ ਜਾਂ 1 ਦਿਨ ਸੀ, 5 ਜਾਂ 6 ਸੈਪਟੰਬਰ ਨੂੰ ਮੇਰੀਆਂ ਉੱਥੇ ਕਲਾਸਿਸ ਸਟਾਰਟ ਸੀ। ਅਤੇ ਉਹ ਸਿਟੀ ਥੋੜ੍ਹਾ ਦੂਰ ਸੀ। ਪ੍ਰੋਬਲਮ ਇਹ ਸੀ ਉੱਥੇ ਉਹ ਹੈਮਿਲਟਨ ਸਿਟੀ ਸੀ ਅਤੇ ਮੋਹਾਕ ਕਾਲਜ ਸੀ। ਉਹਦੇ 'ਚ ਮੇਰਾ ਜਿਹੜਾ ਮੈਨੂਫੈਕਚਰਿੰਗ ਇੰਜੀਨੀਅਰਿੰਗ ਦਾ ਮੈਂ ਉੱਥੇ ਡਿਪਲੋਮਾ ਲੈ ਕੇ ਗਿਆ ਸੀ ਇੱਥੋਂ। ਪਰ ਉੱਥੇ ਕੰਡੀਸ਼ਨਸ ਇੱਦਾਂ ਦੀਆਂ ਸੀ ਕਿ ਮੈਂ ਜਿੱਥੇ ਵੀ ਮੈਂ ਰੁਕਿਆ, ਜਿਹੜੇ ਵੀ ਬੰਦੇ ਸੀ ਉੱਥੇ ਮੀਨਸ ਇੰਨਾ ਅਪਰੋਚ ਈਜ਼ੀ ਨਹੀਂ ਸੀ ਉੱਥੋਂ ਹੈਮਿਲਟਨ ਨੂੰ, ਅਤੇ ਮੇਰੇ ਕੋਲ ਤਾਂ ਦਿਨ ਵੀ ਇੱਕ ਸੀ। ਅਤੇ ਇਸ ਕਰਕੇ ਫਿਰ ਮੈਂ ਉਹ ਕੋਰਸ ਮੈਨੂੰ ਡਰੋਪ ਕਰਨਾ ਪਿਆ। ਮੈਂ ਉੱਥੇ ਰੀਚ ਹੀ ਨਹੀਂ ਮੀਨਸ ਕਰਨਾ ਔਖਾ ਹੋ ਗਿਆ, ਕਿਉਂਕਿ ਜਦੋਂ ਆਪਾਂ ਕਿਸੇ ਵੀ ਫੋਰਨ ਕੰਟਰੀਜ਼ ਜਾਂਦੇ ਹਾਂ, ਫੋਰਨ ਕੰਟਰੀਜ਼ ਦੇ ਵਿੱਚ ਸਾਨੂੰ ਮੀਨਸ ਪਹਿਲੇ ਦਿਨ ਨਹੀਂ ਪਤਾ ਲੱਗਦਾ ਕਿ ਕਿੱਥੇ ਜਾਣਾ, ਕਿਸ ਤਰ੍ਹਾਂ ਜਾਣਾ। ਅਤੇ ਜਿਹੜੇ ਆਪਣੇ ਉੱਥੇ ਲੋਕ ਵੀ ਰਹਿੰਦੇ ਨੇ ਕੈਨੇਡਾ 'ਚ, ਉਹ ਵੀ ਮੀਨਸ ਨੋਰਮਲ ਪੀਪਲ ਨੇ। ਉਹਨਾਂ ਦੀਆਂ ਪ੍ਰੋਫੈਸ਼ਨਲ ਐਜੂਕੇਸ਼ਨਸ ਤਾਂ ਬਹੁਤ ਘੱਟ ਨੇ, ਕੋਈ 1-2% ਲੋਕ ਨੇ ਜਿਹੜੇ ਪ੍ਰੋਫੈਸ਼ਨਲ ਐਜੂਕੇਸ਼ਨ ਵਾਲੇ ਨੇ ਅਤੇ ਪ੍ਰੋਫੈਸ਼ਨਲ ਕੰਮ ਕਰ ਰਹੇ ਨੇ। ਇੱਥੋਂ ਦਾ ਲੋਕ ਬਹੁਤ ਪੜ੍ਹ ਲਿਖ ਕੇ ਗਏ ਨੇ,
ਇੱਥੋਂ ਦੇ ਸਟੈਂਡਰਡ ਬਹੁਤ ਹਾਈ ਨੇ, ਪਰ ਉੱਥੇ ਜਾ ਕੇ ਜਦੋਂ ਆਪਾਂ ਦੇਖਦੇ ਹਾਂ ਉੱਥੇ ਜੋਬਸ ਆ ਜਿਹੜੀਆਂ ਤੁਹਾਨੂੰ ਹੈਵ ਟੂ ਕਰਨੀਆਂ ਪੈਂਦੀਆਂ, ਅਤੇ ਜਿਹੜੀਆਂ ਜੋਬਸ ਆ ਫਿਰ ਜਦੋਂ ਘਰ ਦੇ ਖਰਚੇ ਨਹੀਂ ਚੱਲਦੇ ਅਤੇ ਫਿਰ ਜਿਹੜਾ ਤੁਹਾਨੂੰ ਪ੍ਰੋਫੈਸ਼ਨ ਤੁਹਾਡੇ ਤੋਂ ਨਹੀਂ ਦੇਖਿਆ ਜਾਂਦਾ, ਫਿਰ ਤੁਸੀਂ ਪ੍ਰੋਫੈਸ਼ਨ ਨਹੀਂ ਦੇਖਦੇ। ਫਿਰ ਆਪਾਂ ਨੂੰ ਇਹ ਹੁੰਦਾ ਕਿ ਜੇ ਸਾਡੇ ਘਰ ਦਾ ਮੀਨਜ਼ $5000 ਖਰਚਾ ਕਿ ਕਿਸੇ ਤਰੀਕੇ ਨਾਲ ਜੋ ਜੋਬ ਮਿਲਦੀ ਆ, ਚਾਹੇ ਉਹ ਸਿਕਿਉਰਿਟੀ ਦੀ ਜੋਬ ਹੈ, ਚਾਹੇ ਕਿਸੇ ਰੈਸਟੋਰੈਂਟ 'ਚ, ਚਾਹੇ ਮੀਨਜ਼ ਜਿੱਥੇ ਵੀ ਤੁਹਾਨੂੰ ਜੋਬ ਮਿਲਦੀ ਕਿ ਆਪਾਂ ਅਰਨਿੰਗ ਸਟਾਰਟ ਕਰ ਦਈਏ ਕਿਤੇ। ਮੀਨਜ਼ ਜੇ ਤੁਸੀਂ ਮੀਨਜ਼ ਨਵੇਂ ਵੀ ਇੱਧਰੋਂ ਮੂਵ ਹੁੰਦੇ ਆ, ਮੰਨ ਲਓ ਇੱਥੋਂ ਜੇ ਤੁਸੀਂ ਪਰਮਾਨੈਂਟ ਜਾਂਦੇ ਆ ਅਤੇ ਫਿਰ ਵੀ ਤੁਹਾਨੂੰ ਉੱਥੇ ਕਿਸੇ ਬੇਸਮੈਂਟ 'ਚ ਰਹਿਣਾ ਪੈਂਦਾ। ਜੇ ਮੰਨ ਲਓ ਜਿਹੜੇ ਬੰਦੇ ਇੱਧਰੋਂ ਪੁਆਇੰਟ ਸਿਸਟਮ 'ਤੇ ਗਏ ਪਹਿਲੇ ਟਾਈਮ ਦੇ ਵਿੱਚ, ਜਦੋਂ ਈਜ਼ੀ ਸੀ ਜਾਣਾ, ਅਤੇ ਉਹ ਮੀਨਜ਼ ਈਜ਼ਲੀ ਉੱਥੇ ਚਲੇ ਜਾਂਦੇ ਸੀ, ਵਿਦ ਫੈਮਿਲੀ ਚਲੇ ਜਾਂਦੇ ਸੀ, ਬੱਚੇ ਵੀ ਨਾਲ ਈਜ਼ਲੀ ਮੀਨਜ਼ ਚਲੇ ਜਾਂਦੇ ਸੀ। ਅਤੇ ਫਿਰ ਉੱਥੇ ਬੇਸਮੈਂਟ ਦੇ ਵਿੱਚ ਜਿਹੜੇ ਲੋਕ ਆਪਣੇ ਉਹ ਰਹਿੰਦੇ ਸੀ ਉਸ ਟਾਈਮ 'ਤੇ ਜਿਹੜਾ ਰੈਂਟ ਸੀ ਉਹ $800 ਦੇ ਕਰੀਬ ਸੀ, 700 800, ਜਿਸ ਟਾਈਮ ਅੱਜ ਤੋਂ ਤੁਸੀਂ ਕਹਿ ਲਓ ਕਿ 10-15 ਸਾਲ ਪਹਿਲਾਂ, ਜਦੋਂ ਮੀਨਜ਼ 20 ਸਾਲ ਪਹਿਲਾਂ ਕਹਿ ਲਓ, 20 ਸਾਲ ਪਹਿਲਾਂ ਈਜ਼ਲੀ ਜਾਂਦੇ ਸੀ ਲੋਕ, ਅਤੇ 10 ਸਾਲ ਦਾ ਉੱਥੋਂ ਮੈਨੂੰ ਹੀ ਹੋ ਗਿਆ ਆਏ ਹੋਏ ਨੂੰ। ਅਤੇ ਉਦੋਂ ਮੀਨਜ਼ ਕੋਈ ਆਈਲੈਟਸ ਦਾ ਐਗਜ਼ਾਮ ਵੀ ਨਹੀਂ ਸੀ ਹੁੰਦਾ। ਜੇ ਤੁਸੀਂ ਕਹੋ ਕਿ 2003-4 ਜਿਹੜਾ ਸੀ, 2003-2004, ਉਦੋਂ ਕੋਈ ਆਇਲਸ ਦਾ ਐਗਜ਼ਾਮ ਨਹੀਂ ਸੀ। ਇੱਕ ਮੀਨਜ਼ ਛੋਟਾ ਜਿਹਾ ਐਗਜ਼ਾਮ ਹੁੰਦਾ ਹੈ, ਜਸਟ ਟਰਾਂਸਲੇਸ਼ਨ ਜਿਸ ਤਰ੍ਹਾਂ ਹੁੰਦੀਆਂ ਨੇ, ਈਜ਼ੀ ਟਰਾਂਸਲੇਸ਼ਨਸ ਹੁੰਦੀਆਂ ਨੇ, ਇਸ ਤਰ੍ਹਾਂ ਮਤਲਬ ਕਿ ਹੁੰਦੀਆਂ ਸੀ। ਅਤੇ ਵਿਦ ਫੈਮਿਲੀ ਜਿਹੜੇ ਆਪਣੇ ਲੋਕ ਨੇ ਪੰਜਾਬ ਦੇ ਬਹੁਤ ਉੱਥੇ ਪਰਮਾਨੈਂਟ ਹੋਏ ਨੇ। ਅਤੇ ਉਸ ਤੋਂ ਬਾਅਦ ਫਿਰ ਜਦੋਂ ਸਟੂਡੈਂਟਸ ਦਾ ਓਪਨ ਹੋਇਆ, ਸਟੂਡੈਂਟਸ ਦੀ ਜਿੱਦਾਂ ਕਾਲਜਿਸ ਦੀ ਮਾਰਕੀਟਿੰਗ ਹੋਈ, ਤਾਂ ਉਦੋਂ ਮੀਨਜ਼ ਬਹੁਤ ਚੀਜ਼ਾਂ ਟਫ ਹੋਈ ਗਈਆਂ ਦਿਨ ਬਰ ਦਿਨ। ਅਤੇ ਪਰਮਾਨੈਂਟ ਰੈਜ਼ੀਡੈਂਸੀ ਨੂੰ ਇੰਨਾ ਕੁ ਹੁਣ ਟਫ ਕਰ ਦਿੱਤਾ ਹੋਇਆ, ਜਿਸ ਤਰ੍ਹਾਂ ਤੁਸੀਂ ਸੋਚ ਨਹੀਂ ਸਕਦੇ ਕਿ ਇੱਕ ਕਾਰਡ ਲੈਣਾ ਉੱਥੇ ਪਰਮਾਨੈਂਟ ਦਾ ਅਤੇ ਕਿੰਨਾ ਔਖਾ ਕਰਦਾ। ਜਿਹੜਾ ਇੱਕ 2003-4 ਦੇ ਵਿੱਚ ਨੋਰਮਲ ਜਿਹਦੇ ਕੋਲ ਐਕਸਪੀਰੀਅੰਸ ਹੁੰਦਾ ਸੀ, ਉਹ ਉੱਥੇ ਈਜ਼ਲੀ ਪਰਮਾਨੈਂਟ ਹੋ ਜਾਂਦਾ ਸੀ। ਉਸ ਟਾਈਮ 'ਤੇ ਫਿਰ ਇੱਦਾਂ ਹੁੰਦਾ ਸੀ ਕਿ ਜਿਹੜੇ ਲੋਕ ਉਦੋਂ ਜਾਂਦੇ ਸੀ ਇੱਧਰੋਂ, ਅਤੇ ਉੱਥੇ ਫਿਰ ਕੁਇਕਲੀ ਤੁਹਾਨੂੰ ਜੋਬਸ ਲੱਭਣੀਆਂ ਪੈਂਦੀਆਂ ਸੀ। ਉਦੋਂ ਵੀ $800 ਬਹੁਤ ਜ਼ਿਆਦਾ ਹੁੰਦਾ ਸੀ ਉਸ ਟਾਈਮ 'ਤੇ ਵੀ, ਜੇ ਤੁਸੀਂ 2003-4 ਦੀ ਗੱਲ ਕਰੀਏ। ਫਿਰ ਜਿਹੜੇ ਇੱਧਰੋਂ ਜਿਹੜੇ ਪ੍ਰੋਫੈਸ਼ਨਲ ਹੁੰਦੇ ਸੀ, ਉਹਨਾਂ ਦਾ ਪ੍ਰੋਫੈਸ਼ਨ ਜਿਹੜਾ ਉਹ ਟੁੱਟ ਜਾਂਦਾ ਸੀ। ਉਹ ਮੀਨਜ਼ ਅੱਗੇ ਤੁਹਾਨੂੰ ਇੱਦਾਂ ਕਮਿਊਨੀਕੇਸ਼ਨ ਨਹੀਂ ਮਿਲਦੀ ਸੀ ਕਿ ਜਿੱਥੇ ਤੁਸੀਂ ਆਪਣਾ ਜੋਬ ਵਗੈਰਾ ਕਰ ਲਓ। ਉੱਥੇ ਤੁਹਾਨੂੰ ਸਿਰਫ ਇੱਕ ਪਰਮਾਨੈਂਟ ਕਾਰਡ ਇੱਧਰੋਂ ਮਿਲਦਾ, ਤੁਸੀਂ ਸਿਰਫ ਉੱਥੇ ਜਾ ਕੇ ਪਰਮਾਨੈਂਟ ਰਹਿ ਸਕਦੇ ਹਾਂ ਬਸ। ਉਸ ਤੋਂ ਬਾਅਦ ਤੁਹਾਡਾ ਜਿਹੜਾ ਵਰਕ ਲੱਭਣ ਦੀ ਜ਼ਿੰਮੇਵਾਰੀ ਆਪਣੀ ਹੁੰਦੀ ਹੈ, ਜੋ ਇੱਧਰੋਂ ਇਮੀਗ੍ਰੈਂਟਸ ਜਾਂਦੇ ਨੇ। ਫਿਰ ਉਹ ਆਪਣਾ ਸਭ ਕੁਝ ਭੁਲਾ ਕੇ ਇੱਧਰੋਂ ਜਿੰਨਾ ਵੀ ਇੱਧਰ ਰੈਪੂਟੇਡ ਜੋਬਸ ਵਾਲੇ ਨੇ, ਜਾਂ ਜਿੰਨੇ ਵੀ ਰੈਪੂਟੇਡ ਆਪਣੇ ਲੋਕ ਨੇ ਸਾਰੇ, ਜਿਹੜੇ ਬਿਜ਼ਨਸ ਵਾਲੇ ਨੇ, ਫਿਰ ਉੱਥੇ ਜਾ ਕੇ ਉਹ ਫਿਰ ਉਹੀ ਜੋਬਸ ਉਹਨਾਂ ਨੂੰ ਕਰਨੀਆਂ ਪੈਂਦੀਆਂ ਨੇ ਜੋ ਹੁੰਦੀਆਂ ਨੇ। ਕਿਉਂਕਿ ਜੇ ਤੁਸੀਂ ਕਹੋ $800 ਉਦੋਂ ਰੈਂਟ ਹੁੰਦਾ ਸੀ, ਤਾਂ ਉਦੋਂ $1000 ਉਦੋਂ ਖਰਚਾ ਹੁੰਦਾ ਸੀ, ਅੱਜ ਤੋਂ ਤੁਸੀਂ ਕਹਿ ਲਓ 2003-4 ਦੇ ਵਿੱਚ। ਅਤੇ ਉਸ ਟਾਈਮ 'ਤੇ ਫਿਰ ਕੀ ਹੁੰਦਾ ਸੀ ਕਿ $2000 ਲਿਆਉਣਾ, $2000 ਇੱਥੇ ਉਦੋਂ 1 ਲੱਖ ਦੇ ਬਰਾਬਰ ਹੁੰਦਾ ਸੀ। 1 ਲੱਖ ਰੁਪਇਆ ਉੱਥੇ ਮਹੀਨੇ ਦਾ ਖਰਚਾ ਹੁੰਦਾ ਸੀ। ਹੁਣ ਉੱਥੋਂ 1 ਲੱਖ ਰੁਪਇਆ ਇੱਧਰੋਂ ਹਰ ਮਹੀਨੇ ਕੋਈ ਮੰਗਵਾ ਨਹੀਂ ਸਕਦਾ। ਜੇ ਤੁਸੀਂ ਕਹੋ ਕਿ ਇੱਥੇ ਕੋਈ ਇੰਨੀ ਜਿਸ ਤਰ੍ਹਾਂ ਮਨੀ ਨਹੀਂ ਕੋਈ ਉੱਥੇ ਲੈ ਜਾਂਦਾ ਕਿ 1 ਲੱਖ ਰੁਪਏ ਉੱਧਰ ਮੰਗਵਾਏ ਅਤੇ ਆਰਾਮ ਨਾਲ ਬੈਠੋ ਅਤੇ ਖਰਚ ਦੋ, ਨਹੀਂ। ਇਸ ਕਰਕੇ ਫਿਰ ਸਾਰੇ ਟੈਨਸ਼ਨਸ ਦੇ ਵਿੱਚ ਹੀ ਮੀਨਜ਼ ਉੱਥੇ ਜੋਬਸ 'ਤੇ ਲੱਗ ਗਏ ਉਸ ਟਾਈਮ 'ਤੇ। ਉਸ ਤੋਂ ਬਾਅਦ ਉਹ ਆਪਣੇ ਜਿਹੜੇ ਕਰੀਅਰ ਸੀ ਉਹਨਾਂ ਨੂੰ ਉਹ ਨਹੀਂ ਕਰ ਪਾਏ। ਜਾਂ ਜਿਸ ਤਰ੍ਹਾਂ ਡਰਾਈਵਿੰਗ ਉੱਥੇ ਜ਼ਿਆਦਾ ਵਧੀਆ ਜਿਹੜਾ ਇੱਕ ਜੋਬ ਹੈ, ਕਿਉਂਕਿ ਉਹਦੇ ਵਿੱਚ ਕੋਈ ਡਿਸਟਰਬੈਂਸ ਨਹੀਂ ਹੁੰਦੀ। ਜਿਸ ਤਰ੍ਹਾਂ ਮੰਨ ਲਓ ਚਾਹੇ ਕੋਈ ਇੱਥੇ ਬਹੁਤ ਵਧੀਆ ਸੈਟਲਮੈਂਟਸ ਨੇ ਆਪਣੇ ਇੱਥੇ ਪੰਜਾਬ 'ਚ, ਅਤੇ ਡਰਾਈਵਿੰਗ ਜਦੋਂ ਤੁਸੀਂ ਕਰਨੀ, ਡਰਾਈਵਿੰਗ ਦੇ ਵਿੱਚ ਕੁਛ ਵੀ ਤੁਹਾਨੂੰ ਕੋਈ ਵੀ ਬੰਦਾ ਡਿਸਟਰਬ ਨਹੀਂ ਕਰਦਾ। ਰੋਡਸ ਉੱਥੇ ਬਹੁਤ ਗੁੱਡ ਨੇ। ਰੋਡਸ ਗੁੱਡ ਹੋਣ ਕਰਕੇ ਤੁਹਾਨੂੰ ਇੱਦਾਂ ਮਹਿਸੂਸ ਵੀ ਨਹੀਂ ਹੁੰਦਾ ਕਿ ਤੁਸੀਂ ਕੋਈ ਡਰਾਈਵਿੰਗ ਕਰ ਰਹੇ ਹੋ। ਤੁਹਾਨੂੰ ਇਸ ਤਰ੍ਹਾਂ ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਇੱਕ ਆਫਿਸ ਦੇ ਵਿੱਚ ਹੀ ਬੈਠੇ ਆ। ਉੱਥੋਂ ਦੇ ਜਿਹੜੇ ਟਰੱਕ ਹੁੰਦੇ ਨੇ, ਟਰੱਕ ਚਲੋ ਕਹਿਣ ਨੂੰ ਤਾਂ ਥੋੜ੍ਹਾ ਵਰਡ ਲੋ ਆ, ਪਰ ਉੱਥੇ ਜਿਹੜੇ ਇਹ ਟਰੱਕ ਹੁੰਦੇ ਨੇ, ਮੀਨਜ਼ ਜੇ ਤੁਸੀਂ ਦੇਖਦੇ ਹੋਣੇ ਲੰਬੇ ਟਰੱਕ, ਤੁਸੀਂ ਮੂਵੀਜ਼ 'ਚ ਵੀ ਦੇਖੇ ਹੋਣਗੇ, ਉਹਨਾਂ ਦੇ ਜਿਹੜੇ ਕੈਬਨਸ ਹੁੰਦੇ ਨੇ ਉਹ ਬਹੁਤ ਮੀਨਜ਼ ਲਗਜ਼ਰੀ ਕੈਬਨਸ ਹੁੰਦੇ ਨੇ। ਅਤੇ ਮੀਨਜ਼ ਉਹ ਜਿਹੜੀਆਂ ਜੋਬਸ ਨੇ ਉਹੀ ਜੋਬਸ ਫਿਰ ਆਪਣੇ ਉੱਥੇ ਲੋਕਾਂ ਨੂੰ ਜਾ ਕੇ ਕਰਨੀਆਂ ਪਈਆਂ, ਕਿਉਂਕਿ ਉਹ ਜੋਬਸ ਇੱਕ ਤਾਂ ਉਹਦੇ ਵਿੱਚ ਕੋਈ ਡਿਸਟਰਬੈਂਸ ਨਹੀਂ ਸੀ, ਇੱਕ ਉੱਥੇ ਜਿਹੜੇ ਕੈਬਨਸ ਵੀ ਠੀਕ ਸੀ, ਅਤੇ ਮੀਨਜ਼ ਉਹਦੇ ਵਿੱਚ ਅਰਨਿੰਗ ਜਿਹੜੀ ਆ ਮੇਨ ਸੀ।
ਅਰਨਿੰਗ ਤੁਹਾਨੂੰ ਉਸ ਜ਼ਮਾਨੇ ਦੇ ਵਿੱਚ $4-5 ਹਜ਼ਾਰ ਹੋ ਜਾਂਦੀ ਸੀ। ਅਤੇ ਮੀਨਜ਼ ਜਿਹੜੀ ਅਰਨਿੰਗ ਹੁੰਦੀ ਸੀ ਉਹਦੇ ਨਾਲ ਫਿਰ ਤੁਸੀਂ ਇੱਕ ਘਰ ਵੀ ਤੁਹਾਨੂੰ ਉੱਥੋਂ ਖਰੀਦਣਾ ਪੈਂਦਾ, ਕਿਉਂਕਿ ਜੋ ਬੇਸਮੈਂਟਸ ਨੇ ਉਹਨਾਂ ਵਿੱਚ ਵੀ ਰਹਿਣਾ ਬਹੁਤ ਔਖਾ ਸੀ, ਕਿਉਂਕਿ ਬੇਸਮੈਂਟਸ ਥੱਲੇ ਹੁੰਦੀਆਂ ਨੇ, ਉੱਪਰ ਤੁਹਾਡੇ ਮਕਾਨ ਮਾਲਕ ਹੁੰਦੇ ਨੇ, ਅਤੇ ਉਹ ਮੀਨਸ ਥੋੜ੍ਹੀ ਆਪਾਂ ਨੂੰ ਪਰੇਸ਼ਾਨੀ ਆਉਂਦੀ। ਅਤੇ ਫਿਰ ਆਪਾਂ ਜੋ ਘਰ ਵਗੈਰਾ ਉੱਥੇ ਪਰਚੇਜ਼ ਕਰਦੇ ਹਾਂ ਇੰਸਟਾਲਮੈਂਟ 'ਤੇ, ਅਤੇ ਉਹ ਇੰਸਟਾਲਮੈਂਟਸ ਵਾਸਤੇ ਫਿਰ ਤੁਹਾਡੇ ਕੋਲ $4-5 ਹਜ਼ਾਰ ਜੇਬ 'ਚ ਹੋਣਾ ਚਾਹੀਦਾ। ਅਤੇ ਕੋਈ ਵੀ ਫੈਕਟਰੀ 'ਚੋਂ, ਕਿਸੇ ਵੀ ਰੈਸਟੋਰੈਂਟ ਤੋਂ ਆਪਾਂ ਜਾਂ ਕਿਸੇ ਵੀ ਕੰਮ ਤੋਂ $5,000 ਨਹੀਂ ਅਰਨ ਕਰ ਸਕਦੇ ਹਰ ਮਹੀਨੇ। ਸਿਰਫ ਇੱਕ ਟਰੱਕਿੰਗ ਦੀ ਜੋਬ ਹੀ ਆ ਜਿਹੜੀ ਇੱਕ ਹਾਈਲੀ ਪੇਡ ਜੋਬ ਆ, ਅਤੇ ਹੈ ਵੀ ਠੀਕ, ਜਿੱਥੇ ਕੋਈ ਡਿਸਟਰਬੈਂਸ ਨਹੀਂ ਹੈ। ਅਤੇ ਇਸ ਕਰਕੇ ਆਪਣੇ ਜਿੰਨੇ ਵੀ ਇੰਜੀਨੀਅਰ ਸੀ ਉਸ ਟਾਈਮ ਦੇ, ਜਾਂ ਜਿੰਨੇ ਵੀ ਪ੍ਰੋਫੈਸ਼ਨਲ ਬੰਦੇ ਸੀ, ਬਿਜ਼ਨਸ ਵਾਲੇ ਸੀ, ਉਹ ਸਾਰੇ ਟੋਟਲ ਟਰੱਕਿੰਗ ਦੇ ਵਿੱਚ ਹੀ ਉਹਨਾਂ ਨੇ ਚਲੇ ਗਏ। ਅਤੇ ਅੱਜ ਚਲੋ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਜਿਹੜੀਆਂ ਟਰੱਕਿੰਗ ਕੰਪਨੀਜ਼ ਵੀ ਵੱਡੀਆਂ ਬਣ ਗਈਆਂ। ਅਤੇ ਇਸ ਤਰ੍ਹਾਂ ਨਹੀਂ ਹੋਇਆ ਕਦੇ ਵੀ ਕਿ ਜੇ ਇੱਧਰੋਂ ਇੰਜੀਨੀਅਰ ਗਿਆ ਕੋਈ, ਜੇ ਮੰਨ ਲਓ ਇੱਧਰੋਂ ਮਕੈਨੀਕਲ ਇੰਜੀਨੀਅਰ ਆ ਜਿਹੜਾ ਇੱਥੇ ਜੋਬ ਕਰ ਰਿਹਾ, ਅਤੇ ਉੱਥੇ ਜਾ ਕੇ ਉਹ ਮਕੈਨੀਕਲ ਇੰਜੀਨੀਅਰ ਦੀ ਉਹਨੂੰ ਜੋਬ ਮਿਲੀ ਹੋਵੇ। ਅਤੇ ਇਸ ਤਰ੍ਹਾਂ ਨਹੀਂ, ਜਿਹੜੇ ਪ੍ਰੋਫੈਸ਼ਨ ਤਾਂ ਉੱਥੇ ਜਦੋਂ ਤੁਸੀਂ ਇੱਕ ਵਾਰ ਬਾਹਰਲੇ ਮੁਲਕ ਜਾ ਕੇ ਉਤਰ ਗਏ, ਬਾਹਰਲੇ ਮੁਲਕ ਜਦੋਂ ਤੁਸੀਂ ਚਲੇ ਗਏ, ਉਸ ਤੋਂ ਬਾਅਦ ਮੀਨਜ਼ ਜ਼ਿੰਮੇਵਾਰੀ ਤੁਹਾਡੀ ਹੈ ਉੱਥੇ ਅਰਨ ਕਰਨਾ ਅਤੇ ਘਰ ਦਾ ਖਰਚਾ ਕੱਢਣਾ। ਇਸ ਤਰੀਕੇ ਨਾਲ ਤੁਸੀਂ ਦੇਖ ਲਓ 2003-04 ਤੋਂ ਲੈ ਕੇ ਹੁਣ 2025 ਆ ਗਿਆ, ਦੇਖ ਲਓ ਕਿੰਨੇ ਸਾਲ ਹੋ ਗਏ। ਅਤੇ ਮੀਨਜ਼ 22-23 ਸਾਲ ਹੋ ਗਏ। ਅਤੇ 22-23 ਸਾਲਾਂ ਦੇ ਵਿੱਚ ਹੁਣ ਜਿਹੜੇ ਉੱਥੇ ਜਿੰਨੇ ਐਜੂਕੇਟਡ ਲੋਕ ਗਏ ਸੀ, ਉਹ ਹੁਣ ਮੀਨਜ਼ ਉੱਥੋਂ ਦੇ ਹਿਸਾਬ ਨਾਲ ਹੋ ਗਏ, ਉਹਨਾਂ ਦਾ ਜਿਹੜਾ ਐਜੂਕੇਸ਼ਨ ਤੋਂ ਬਿਲਕੁਲ ਲਿੰਕ ਹੀ ਬ੍ਰੇਕ ਹੋ ਗਿਆ। ਜਿਸ ਤਰ੍ਹਾਂ ਹੁਣ ਆਪਣੇ ਇੰਡੀਆ ਦੇ ਵਿੱਚ ਜਾਂ ਪੰਜਾਬ 'ਚ ਆਪਾਂ ਬੈਠੇ ਹਾਂ, ਜਿਹੜੇ ਡਾਕਟਰ ਆ, ਡਾਕਟਰ ਦਾ ਇਹੀ ਹੁੰਦਾ ਕਿ ਬੱਚੇ ਸਾਡੇ ਡਾਕਟਰ ਹੀ ਬਣਨ। ਇੰਜੀਨੀਅਰਸ ਵੀ ਇਹੀ ਕਹਿੰਦੇ ਨੇ ਬੱਚੇ ਸਾਡੇ ਇੰਜੀਨੀਅਰਸ ਹੀ ਬਣਨ। ਜਿਹੜੇ ਮੀਨਜ਼ ਵਧੀਆ ਜੋਬਸ ਦੇ ਨੇ, ਵਧੀਆ ਬਿਜ਼ਨਸ, ਕਹਿੰਦੇ ਸਾਡਾ ਬਿਜ਼ਨਸ ਵਧੀਆ ਹੀ ਸੈਟਲ ਹੋਣਾ ਚਾਹੀਦਾ। ਅਤੇ ਪਰ ਉੱਥੇ ਉਹ ਆਪਾਂ ਸਾਰਾ ਕੁਛ ਸਾਡੇ ਦਿਮਾਗ 'ਚੋਂ ਆਪਾਂ ਉਹ ਭੁੱਲ ਗਏ। ਹੁਣ ਜਿਹੜਾ 23 ਸਾਲ ਦੇ ਬਾਅਦ, 24 ਸਾਲ ਦੇ ਬਾਅਦ ਜਿਹੜੇ ਹੁਣ ਉੱਥੇ ਇਮੀਗ੍ਰੈਂਟਸ ਨੇ, ਜਿਹੜੇ ਇੱਧਰੋਂ ਪਰਮਾਨੈਂਟ ਗਏ ਸੀ, ਉਹ ਹੁਣ ਤੁਸੀਂ ਉਹ ਹੁਣ ਟਰੱਕਿੰਗ ਦੇ ਵਿੱਚ ਸੀ। ਘਰ ਤਾਂ ਪਰਚੇਜ਼ ਹੋ ਗਏ, ਇੱਕ ਦੇ ਵੀ 2-2, 3-3, 4-4 ਘਰ ਲੋਕਾਂ ਨੇ ਖਰੀਦ ਲਏ। ਜਿਹੜੇ ਬੰਦੇ ਥੋੜ੍ਹੇ ਜਿਹੇ ਮੀਨਜ਼ ਸੀਗੇ, ਜਿਹਨੂੰ ਆਪਾਂ ਪੰਜਾਬੀ 'ਚ ਕਹੀਏ ਦਿਮਾਗੀ ਬੰਦੇ ਸੀ, ਉਹਨਾਂ ਨੇ ਉੱਥੇ ਟਰਾਂਸਪੋਰਟ ਕੰਪਨੀਆਂ ਵੀ ਆਪਣੀਆਂ ਜਿਹੜੀਆਂ ਬਣਾ ਲਈਆਂ। ਅਤੇ ਪਰ ਜਿਹੜੇ ਪ੍ਰੋਫੈਸ਼ਨ ਸੀ ਉਹ ਸਾਰੇ ਉੱਥੋਂ ਨਿਕਲ ਗਏ ਆਪਣੇ। ਹੁਣ ਜੋ ਅੱਜ ਦਾ ਉੱਥੇ ਮਾਹੌਲ ਹੈ, ਅੱਜ ਦਾ ਮਾਹੌਲ ਇਹ ਹੈ ਕਿ ਜੋ ਸਟੂਡੈਂਟ ਉੱਥੇ ਹੁਣ ਚਲੇ ਗਏ, ਉਹਨਾਂ ਨੂੰ ਪਰਮਾਨੈਂਟ ਰੈਜ਼ੀਡੈਂਸ ਦੇ ਵਿੱਚ ਔਖ ਵੀ ਇਸ ਤਰੀਕੇ ਨਾਲ ਆਈ ਹੈ, ਕਿਉਂਕਿ ਉੱਥੇ ਕੋਈ ਵੀ ਬੰਦਾ ਹੁਣ ਸਲਾਹਕਾਰ ਨਹੀਂ ਹੈ। ਜਿਹੜੀਆਂ ਗੌਰਮੈਂਟ ਸੀ ਉਹਨਾਂ ਨੂੰ ਨਹੀਂ ਸੀ ਪਤਾ ਕਿ ਜਿਹੜੇ ਸਟੂਡੈਂਟਸ ਆ ਇਹਨਾਂ ਨੂੰ ਪਰਮਾਨੈਂਟ ਕਰਨਾ ਜ਼ਰੂਰੀ ਹੈ, ਜਾਂ ਕੋਈ ਜਿਹੜੇ ਰੂਲਸ ਜਿਹੜੇ ਠੀਕ ਬਣਾਏ ਜਾਣ। ਬਸ ਉਹ ਉੱਥੇ ਇੱਕ ਜਿੱਦਾਂ ਕਹਿ ਲਓ ਕਿ ਆਪਣੇ ਪੰਜਾਬ ਦੇ ਵਿੱਚ ਲੋਕ ਕਰਦੇ ਨੇ ਖਿੱਚਾ ਧੋਈ ਇੱਕ ਦੂਜੇ ਨਾਲ, ਉੱਥੇ ਵੀ ਇਸ ਤਰ੍ਹਾਂ ਹੀ ਲੱਗ ਗਏ। ਸਟੂਡੈਂਟਸ ਜਿਹੜੇ ਸੀ ਉਹ ਕਿਉਂ ਆ ਗਏ, ਕਿੱਥੇ ਆ ਗਏ, ਇੱਦਾਂ ਆ ਗਏ, ਉੱਦਾਂ ਆ ਗਏ। ਅਤੇ ਉਹ ਨੋਰਮਲ ਜਿਹੜੀਆਂ ਗੱਲਾਂ ਸੀ ਆਪਣੀਆਂ ਪੰਜਾਬ ਦੀਆਂ, ਪਰ ਉੱਥੋਂ ਦੀ ਜਿਹੜੀਆਂ ਗੌਰਮੈਂਟ ਸੀ ਉਹਨਾਂ ਨੇ ਪਤਾ ਨਹੀਂ ਉਹਨਾਂ ਗੱਲਾਂ ਨੂੰ ਕਿਸ ਤਰੀਕੇ ਨਾਲ ਸੋਚਿਆ, ਕਿਉਂਕਿ ਉਹ ਆਪਣੇ ਮੂੰਹ ਤੋਂ ਨਿਕਲਦੇ ਹਰ ਸ਼ਬਦ ਨੂੰ ਉਹ ਸੋਚਦੇ ਆ। ਅਤੇ ਉੱਥੇ ਉਹ ਰੂਲਸ ਹੀ ਸਾਰੇ ਚੇਂਜ ਹੋ ਗਏ। 2010 'ਚ ਮੈਂ ਗਿਆ ਸੀ ਉੱਥੇ, 2011 'ਚ ਮੈਂ ਉੱਥੇ ਐਜੂਕੇਸ਼ਨ ਆਪਣੀ ਜੁਆਇਨ ਕੀਤੀ ਸੀ, ਬਿਜ਼ਨਸ ਮੈਨੇਜਮੈਂਟ ਡਿਪਲੋਮਾ ਸੀ। ਅਤੇ ਫੀਲਡ ਮੇਰੀ ਚੇਂਜ ਹੋ ਗਈ, ਤੁਹਾਨੂੰ ਦੱਸਿਆ ਕਿ ਉੱਥੇ ਅਪਰੋਚ ਕਰਨਾ ਹੀ ਔਖਾ ਹੋ ਗਿਆ। ਫਿਰ ਮੈਂ ਹੰਬਰ ਕਾਲਜ ਦੇ ਵਿੱਚ ਬਿਜ਼ਨਸ ਮੈਨੇਜਮੈਂਟ ਡਿਪਲੋਮਾ ਮੈਨੂੰ ਮਿਲਿਆ। ਅਤੇ ਉਹ ਜਿਹੜੀ ਫੀਲਡ ਹੈ ਉਹ ਤੁਸੀਂ ਦੇਖੋ ਕਿ ਉਹ ਬੈਂਕ ਨਾਲ ਰਿਲੇਟਡ ਹੈ। ਡਰ ਤਾਂ ਸੀ ਕਿ ਆਪਾਂ ਨੂੰ ਬੈਂਕ ਦਾ, ਇੰਜੀਨੀਅਰਸ ਨੂੰ ਨਹੀਂ ਆਉਂਦਾ ਕੁਛ, ਕਦੇ ਵੀ ਬੈਂਕ ਦਾ ਕੁਛ ਨਹੀਂ ਆਉਂਦਾ। ਮੈਂ ਮਕੈਨੀਕਲ ਇੰਜੀਨੀਅਰ ਸੀ, ਸਾਨੂੰ ਤਾਂ ਸਟਰੈਂਥ ਆਫ ਮਟੀਰੀਅਲ ਆਉਂਦਾ, ਥਿਊਰੀ ਆਫ ਮਸ਼ੀਨਸ ਪਤਾ, ਇੰਜੀਨੀਅਰਿੰਗ ਡਰਾਇੰਗ ਪਤਾ, ਇਸ ਤਰ੍ਹਾਂ ਦੇ ਸਬਜੈਕਟ ਸਾਨੂੰ ਆਉਂਦੇ ਸੀ। ਪਰ ਮੀਨਜ਼ ਉੱਥੇ ਜਿਹੜਾ ਟੀਚਿੰਗ ਕੁਆਲਿਟੀ ਬਹੁਤ ਬੈਟਰ ਆ, ਮੀਨਜ਼ ਤੁਹਾਨੂੰ ਉਹ ਇੰਨਾ ਕਲੈਰਿਟੀ ਨਾਲ ਸਮਝਾਉਂਦੇ ਆ ਕਿ ਜਿਹੜਾ 2 ਇਅਰਸ ਦਾ ਕੋਰਸ ਸੀ ਉਹ ਮੈਂ 16 ਮੰਥ ਵਿੱਚ ਹੀ ਕੰਪਲੀਟ ਕਰ ਲਿਆ। 2011 ਤੋਂ ਲੈ ਕੇ 12 ਅਤੇ 12 ਦੇ ਹਾਫ ਦੇ ਵਿੱਚ ਮੈਂ ਉਹ ਕੰਪਲੀਟ ਕਰ ਲਿਆ ਕੋਰਸ। ਜਦੋਂ 12 ਦੇ ਹਾਫ 'ਚ ਕੰਪਲੀਟ ਕੀਤਾ ਅਤੇ ਉੱਥੇ ਜੋਬ ਇੰਟਰਵਿਊਜ਼ ਵਗੈਰਾ ਦਾ ਜਿੱਦਾਂ ਉੱਥੇ ਨਾ ਲਿੰਕ ਨਹੀਂ ਹੈ ਕਿਸੇ ਦਾ, ਕੋਈ ਵੀ ਤੁਹਾਨੂੰ ਸਭ ਕੁਛ ਆਪ ਹੀ ਕਰਨਾ ਪੈਂਦਾ ਹੈ। ਕੋਈ ਤੁਹਾਡਾ ਉੱਥੇ ਕੋਈ ਸਲਾਹਕਾਰ ਨਹੀਂ, ਕੋਈ ਇਸ ਤਰ੍ਹਾਂ ਦਾ ਕੁਛ ਤੁਹਾਨੂੰ ਬੰਦਾ ਲੱਭਦਾ ਹੀ ਨਹੀਂ, ਕਿਉਂਕਿ ਉੱਥੇ ਹੁਣ ਇੱਕ ਹੀ ਚੀਜ਼ ਮਸ਼ਹੂਰ ਆ ਕਿ ਕੰਮ 'ਤੇ ਚਲੇ ਜਾਓ, ਕੰਮ 'ਤੇ ਚਲੇ ਜਾਓ, ਕੰਮ 'ਤੇ ਚਲੇ ਜਾਓ, ਕੰਮ 'ਤੇ ਲੱਗ ਜਾਓ। ਅਤੇ ਤੁਹਾਨੂੰ ਮੀਨਜ਼ ਆਸ ਪਾਸ ਇੱਦਾਂ ਦੇ ਵਰਡਸ ਹੀ ਨਹੀਂ ਸੁਣਨ ਨੂੰ ਮਿਲਦੇ।
ਜਿਸ ਨਾਲ ਜਿਹੜਾ ਤੁਹਾਡਾ ਲੈਵਲ ਥੋੜ੍ਹਾ ਜਿਹਾ ਰੇਜ਼ ਹੋਏ। ਮੀਨਜ਼ ਜਿਹੜਾ ਆਪਣਾ ਲੈਵਲ ਰੇਜ਼ ਹੋਏਗਾ ਅਤੇ ਫਿਰ ਹੀ ਆਪਾਂ ਕਿਸੇ ਹਾਈਟਸ ਵੱਲ ਜਾਵਾਂਗੇ। ਬਸ ਕੰਮ 'ਤੇ ਜਾਓ, ਕੰਮ 'ਤੇ ਜਾਓ। ਜੋ ਸਟੂਡੈਂਟਸ ਨੇ ਵਰਡ ਸੁਣੇ ਜਾਂ ਮੈਂ ਸੁਣੇ ਉੱਥੇ, ਅਤੇ ਵੇ ਬਸ ਉਹ ਫੈਕਟਰੀਆਂ 'ਚ ਕੰਮ ਹੀ ਸੀਗੇ ਉੱਥੇ ਸਾਰੇ। ਅਤੇ 2012 ਹਾਫ ਦੇ ਵਿੱਚੋਂ ਥੋੜ੍ਹਾ ਟਾਈਮ ਮੈਂ ਮੀਨਜ਼ ਇੱਥੇ ਕੰਮ ਕੀਤਾ। ਅਤੇ ਪਰ ਫਿਰ ਉਸ ਤੋਂ ਬਾਅਦ ਇੱਕ ਫੋਰਸ ਬਣ ਗਈ ਲੋਕਾਂ ਦੀ ਕਿ ਤੁਸੀਂ ਇੱਥੇ ਜਿਹੜਾ ਪਰਮਾਨੈਂਟ ਰੈਜ਼ੀਡੈਂਸੀ ਬਹੁਤ ਟਫ ਹੈ ਟੋਰਾਂਟੋ 'ਚ, ਤੁਸੀਂ ਸਸਕੈਚੁਆਨ 'ਚ ਮੂਵ ਹੋ ਜਾਓ। ਉੱਥੇ ਜਿਹੜੀ ਤੁਸੀਂ ਜੋ ਮਰਜ਼ੀ ਜੋਬ ਕਰ ਸਕਦੇ ਆ। ਇੱਥੇ ਤੁਹਾਨੂੰ ਜਿਹੜੀਆਂ ਜੋਬਸ ਨੇ, ਸੁਪਰਵਾਈਜ਼ਰ ਦੀ ਜੋਬ ਕਰਨੀ ਪਏਗੀ ਜਾਂ ਕੋਈ ਮੈਨੇਜਰ ਦੀ ਜੋਬ ਕਰਨੀ ਪਏਗੀ। ਉਹ ਜੋਬਸ ਲੱਭਣੀਆਂ ਕਾਫੀ ਟਫ ਨੇ ਅਤੇ ਤੁਹਾਡਾ ਵਰਕ ਪਰਮਿਟ ਓਵਰ ਹੋ ਜਾਏਗਾ। ਅਤੇ ਜਿਹੜੇ ਹੁਣ ਸਟੂਡੈਂਟ ਸੀਗੇ ਉਹ ਫਿਰ ਸਟ੍ਰੈਸ 'ਚ ਆ ਗਏ। ਸਟ੍ਰੈਸ 'ਚ ਆ ਕੇ ਫਿਰ ਇੰਟਰਨੈਟਸ ਵਗੈਰਾ 'ਤੇ ਚੈੱਕ ਕੀਤਾ, ਲੋਕਾਂ ਨਾਲ ਕਮਿਊਨੀਕੇਸ਼ਨ ਕੀਤਾ। ਅਤੇ ਕਈ ਸਟੂਡੈਂਟਸ ਉੱਥੇ ਸਸਕੈਚੁਆਨ 'ਚ ਚਲੇ ਗਏ, ਕਈ ਸਟੂਡੈਂਟਸ ਵਿਨੀਪੈਗ ਚਲੇ ਗਏ। ਮੀਨਜ਼ ਅਲੱਗ-ਅਲੱਗ ਸਟੇਟਸ ਵਿੱਚ ਜਿਹੜੇ ਸਟੂਡੈਂਟਸ ਮੂਵ ਹੋ ਗਏ ਪਰਮਾਨੈਂਟ ਰੈਜ਼ੀਡੈਂਸ ਦੀ ਖਾਤਰ, ਕਿਉਂਕਿ ਰੂਲਸ ਵਗੈਰਾ ਬਹੁਤ ਟਫ ਹੋ ਗਏ ਸੀ। ਕਿਉਂਕਿ ਜੋ ਤੁਸੀਂ ਉੱਥੋਂ ਪੜ੍ਹ ਕੇ ਜਿੱਦਾਂ ਕਾਲਜ ਤੋਂ ਨਿਕਲਦੇ ਆ, ਉੱਥੇ ਇੱਕ ਨਾ ਉੱਥੇ ਕੋਈ ਤੁਹਾਨੂੰ ਕਮਿਊਨੀਕੇਸ਼ਨ ਚੈਨਲ ਨਹੀਂ ਮਿਲਦਾ, ਕਿਉਂਕਿ ਤੁਹਾਡਾ ਉੱਥੇ ਲਿੰਕ ਨਹੀਂ ਹੁੰਦਾ ਕਿਸੇ ਨਾਲ। ਜੇ ਆਪਣਾ ਕਿਸੇ ਨਾਲ ਲਿੰਕ ਹੋਏਗਾ ਜਾਂ ਸਾਨੂੰ ਕੁਛ ਇੱਦਾਂ ਦਾ ਕੋਈ ਗਾਈਡੈਂਸ ਮਿਲੇਗੀ ਕਿ ਤੁਸੀਂ ਇੱਥੇ ਕੰਟੈਕਟ ਕਰੋ, ਫਿਰ ਮੀਨਜ਼ ਸਟੂਡੈਂਟਸ ਦੇ ਬ੍ਰੇਨ 'ਚ ਆਉਂਦਾ ਕਿ ਇੱਥੇ ਜਾ ਕੇ ਆਪਾਂ ਗੱਲ ਕਰੀਏ ਕਿ ਸਾਨੂੰ ਜੋਬ ਦੀ ਜ਼ਰੂਰਤ ਆ। ਪਰ ਉਹਦੇ ਮੀਨਜ਼ ਤੁਸੀਂ ਕਹਿ ਲਓ ਕਿ ਇੰਨਾ ਜ਼ਿਆਦਾ ਮੀਨਜ਼ ਪ੍ਰੈਸ਼ਰ ਹੋਏ ਪਏ ਸਟੂਡੈਂਟ, ਇੰਨਾ ਜ਼ਿਆਦਾ ਪ੍ਰੈਸ਼ਰ ਆ, ਇੰਨੇ ਜ਼ਿਆਦਾ ਪ੍ਰੈਸ਼ਰਾਈਜ਼ ਆ, ਅਤੇ ਉਹ ਵਰਕ ਕਰਕੇ ਉਹ ਫੈਕਟਰੀਜ਼ ਦੇ ਵਿੱਚ ਹੀ ਰਹਿ ਗਏ ਬਸ। ਅਤੇ ਮੀਨਜ਼ ਉਹਨਾਂ ਨੂੰ ਜਿਹੜੀ ਐਜੂਕੇਸ਼ਨ ਉੱਥੇ ਹਾਸਲ ਕੀਤੀ ਸੀ ਉਹਦਾ ਵੀ ਕੋਈ ਉਹਨਾਂ ਨੂੰ ਮੁੱਲ ਨਹੀਂ ਮਿਲਿਆ। ਅਤੇ ਉਹ ਫਿਰ ਉੱਥੇ ਸਸਕੈਚੁਆਨ 'ਚ ਚਲੇ ਗਏ। ਸਸਕੈਚੁਆਨ 'ਚ ਉਦੋਂ ਰੂਲਸ ਸੀਗੇ 1 ਸਾਲ ਵਾਸਤੇ ਤੁਸੀਂ ਜੋ ਮਰਜ਼ੀ ਕੰਮ ਕਰੋ ਅਤੇ ਤੁਸੀਂ ਉੱਥੇ ਪਰਮਾਨੈਂਟ ਹੋ ਸਕਦੇ। ਹੁਣ ਤੁਸੀਂ ਦੇਖੋ ਉਹਦੀ ਲਾਈਫ ਕਿੰਨੀ ਹਾਰਡ ਆ। ਹੁਣ ਅਸੀਂ ਇੱਥੇ ਜਿਹੜੀ ਇੰਜੀਨੀਅਰਿੰਗ ਦੀਆਂ ਜੋਬ ਸੀ, ਇੱਥੇ ਮੀਨਜ਼ ਇੱਕ ਰੈਪੂਟੇਸ਼ਨ ਵੀ ਆਪਣੀ ਸਮਾਜ 'ਚ ਹੈਗੀ ਆ, ਆਪਣੇ ਕੋਲ ਬਿਜ਼ਨਸ ਵੀ ਆਪਣੇ ਹੈਗੇ ਆ। ਉੱਥੇ ਜਾ ਕੇ ਤੁਸੀਂ ਜਦੋਂ ਜੋਬਸ ਕੀਤੀਆਂ ਅਤੇ ਉਹ ਫੈਕਟਰੀ ਸਿੱਧਾ ਜਾਣਾ ਪਿਆ। ਕੋਈ ਪੈਕਿੰਗ ਦੀ ਜੋਬ ਕਰ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ। ਇੱਦਾਂ ਦੀਆਂ ਜੋਬਸ ਦੇ ਵਿੱਚ ਜਿਹੜੇ ਬ੍ਰੇਨ ਸੀਗੇ ਬਿਲਕੁਲ ਹੀ ਲੋਅ ਚਲੇ ਗਏ। ਕੌਨਫੀਡੈਂਸ ਤਾਂ ਫਿਰ ਲੋਅ ਜਾਣਾ ਹੀ ਸੀ। ਅਤੇ ਉਹ ਉੱਪਰੋਂ ਜਿਹੜੀ ਪਰਮਾਨੈਂਟ ਦੀ ਪਰੇਸ਼ਾਨੀ ਕਿ ਹੁਣ ਮੀਨਜ਼ ਪਰਮਾਨੈਂਟ ਦੇ ਰੂਲਸ ਆ ਜਿਹੜੇ ਉੱਥੇ ਹੀ ਜਾਣਾ ਪਏਗਾ। ਹੁਣ ਜੋ ਗੌਰਮੈਂਟਸ ਰੂਲਸ ਬਣਾਉਂਦੀਆਂ ਨੇ, ਜਿਹੜੀ ਸਟੇਟ 'ਚ ਰੂਲਸ ਸੀ ਉਹ ਸਟੂਡੈਂਟਸ ਫਿਰ ਉੱਥੇ ਮੂਵ ਹੋ ਜਾਂਦੇ ਸੀ। ਉਹ ਫਿਰ ਤੁਸੀਂ ਮੀਨਜ਼ ਦੇਖ ਲਓ ਸਸਕੈਚੁਆਨ ਦੇ ਵਿੱਚ 1 ਸਾਲ ਦਾ ਸੀ ਪਹਿਲਾਂ ਕਿ 1 ਸਾਲ ਕੰਮ ਕਰੋ, ਜੋ ਤੁਹਾਨੂੰ ਮਿਲਦਾ ਉਹ ਕੰਮ ਕਰ ਲਓ। ਮੈਂ ਉੱਥੇ ਜਾ ਕੇ 1 ਸਾਲ ਵਾਸਤੇ ਮੀਨਜ਼ ਕੰਮ ਕੀਤਾ। ਪਹਿਲਾਂ ਮੈਂ ਇੱਕ ਵਾਲਮਾਰਟ ਉੱਤੇ ਹੁੰਦਾ, ਉੱਥੇ ਮੈਨੂੰ ਇੱਕ ਸਿਕਿਉਰਿਟੀ ਟਾਈਪ ਦੀ ਜੋਬ ਜੀ ਮਿਲ ਗਈ ਕਿ ਤੁਸੀਂ ਜੋ ਵੀ ਲੋਕ ਆਉਂਦੇ ਉਹਨਾਂ ਦੀਆਂ ਰਸੀਦ ਵਗੈਰਾ ਚੈੱਕ ਕਰੋ। ਮੀਨਜ਼ ਉਹਨੂੰ ਤੁਸੀਂ ਥੋੜ੍ਹਾ ਹੈਲੋ ਹਾਈ ਵੀ ਕਹੋ, ਥੋੜ੍ਹਾ ਕੋਈ ਇੱਦਾਂ ਕਿ ਕੋਈ ਸਮਾਨ ਨਾ ਲੈ ਕੇ ਜਾਏ। ਇੱਕ ਉਹਨਾਂ ਨੇ ਮੇਰੇ ਹੱਥ 'ਚੋਂ ਮੀਨਜ਼ ਵਾਕੀ ਟੋਕੀ ਮੈਨੂੰ ਦੇ ਦਿੱਤਾ ਕਿ ਜੇ ਕੋਈ ਭੱਜੂਗਾ ਤਾਂ ਫਿਰ ਤੁਸੀਂ ਇੱਥੇ ਦੱਸ ਦਿਓ। ਮੈਂ ਕਿਹਾ ਲਓ ਇੱਥੇ ਤਾਂ ਚੰਗਾ, ਇੱਥੇ ਫਸ ਗਏ। ਅਤੇ ਮੈਂ ਕਿਹਾ ਚਲੋ ਜੋਬ ਦਾ ਮੈਨੂੰ ਉਹਨਾਂ ਨੇ ਕਿਹਾ ਕਿ ਜੋਬ ਮੀਨਜ਼ ਓਕੇ ਜੋਬ ਫੌਜ। ਮੈਂ ਕਿਹਾ ਯੈਸ ਓਕੇ ਆਈ ਕੈਨ ਡੂ, ਕਿਉਂਕਿ ਉੱਥੇ ਕੋਈ ਹੈ ਹੀ ਨਹੀਂ। ਉੱਥੇ ਸਥਿਤੀ ਇਹ ਆ ਜਾਂ ਕਰੋ ਜਾਂ ਮਰੋ। ਫਿਰ ਉੱਥੇ ਜੋ ਜੋਬ ਹੁੰਦੀ ਉਹਨੂੰ ਬੰਦਾ ਯੈਸ ਹੀ ਕਹਿ ਦਿੰਦਾ ਬਸ। ਕਿਉਂਕਿ ਫਿਰ ਉਹ ਮੈਂ ਜੋਬ 4 ਮਹੀਨੇ ਦੇ ਕਰੀਬ ਕੀਤੀ। ਉਹ ਜੋਬ ਮੇਰੀ ਪਾਰਟ ਟਾਈਮ ਸੀ। ਫਿਰ ਉੱਥੇ ਉਹੀ ਪਰੇਸ਼ਾਨੀ, ਉਹ ਕਹਿੰਦੇ ਜੀ ਹੁਣ ਤੁਹਾਡੇ ਜਿਹੜੇ ਆਵਰਸ ਆ ਉਹ ਪੂਰੇ ਹੋਣੇ ਚਾਹੀਦੇ ਆ। 12 ਮੰਥ ਵਿੱਚ 12 ਮੰਥ ਦੀ ਕੌਨਜ਼ੀਕਿਊਟਿਵ ਜੋਬ ਹੋਣੀ ਚਾਹੀਦੀ ਆ ਅਤੇ ਆਵਰਸ ਵੀ ਤੁਹਾਡੇ ਪੂਰੇ ਹੋਣੇ ਚਾਹੀਦੇ ਆ। ਹੁਣ ਆਵਰਸ ਹੁੰਦੇ ਆ 8 ਆਵਰਸ ਰੋਜ਼ ਦੇ। ਹੁਣ ਉੱਥੇ ਮੀਨਜ਼ 4 ਆਵਰਸ ਮਿਲਦੇ ਸੀ ਰੋਜ਼ ਦੇ। ਫਿਰ ਉੱਥੇ ਮੇਰੇ ਜਿਸ ਤਰ੍ਹਾਂ ਕਹਿ ਲਓ ਕਿ ਜਿਹੜਾ 4 ਮਹੀਨੇ ਦਾ ਵਰਕ ਪਰਮਿਟ ਮੇਰਾ ਉਹ ਜਿਹੜਾ ਉੱਥੇ ਵੇਸਟ ਹੋ ਗਿਆ ਤੁਸੀਂ ਕਹਿ ਲਓ। ਕਿ ਫਿਰ ਮੈਂ ਉੱਥੋਂ ਅੱਕ ਕੇ ਹਾਰ ਕੇ ਰੈਜ਼ੀਗਨੇਸ਼ਨ ਦੇ ਦਿੱਤਾ। ਮੈਂ ਕਿਹਾ ਆਈ ਵਾਂਟ ਫੁੱਲ ਟਾਈਮ ਜੋ ਆਈ ਕੈਨ ਡੂ ਦੈਟਸ ਇਟ। ਅਤੇ ਮੈਂ ਫਿਰ ਸਰਚ ਜੋਬ ਕੀਤੀ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਲਓ ਕਿ ਹੁਣ ਜੋਬ ਕਿੱਥੇ ਸਰਚ ਕਰਨੀ, ਬਾਇਓਡਾਟਾ ਵਗੈਰਾ ਪ੍ਰਿੰਟ ਕੱਢੇ, ਅਲੱਗ-ਅਲੱਗ ਜਗ੍ਹਾਵਾਂ 'ਤੇ ਵੰਡਣੇ ਸ਼ੁਰੂ ਕਰ ਦਿਓ। ਉੱਥੇ ਸਸਕੈਚੁਆਨ 'ਚ ਤੁਸੀਂ ਕਹੋ ਉੱਥੇ ਮੀਨਜ਼ ਠੰਡ ਬਹੁਤ ਜ਼ਿਆਦਾ ਹੁੰਦੀ। ਉੱਥੇ ਤੁਸੀਂ ਕਹ ਲਓ -37 ਆਰਾਮ ਨਾਲ ਹੋ ਜਾਂਦਾ। -37 ਤੁਸੀਂ ਦੇਖ ਲਓ ਕਿ -37 ਕਿੰਨਾ ਹੁੰਦਾ। -40 42 ਤੱਕ ਵੀ ਮੀਨਜ਼ ਟੈਂਪਰੇਚਰ ਇੰਨਾ ਡਾਊਨ ਹੋ ਜਾਂਦਾ। ਅਤੇ ਬਹੁਤ ਹੀ ਉੱਥੇ ਐਕਸਟਰਾਆਰਡਨਰੀ ਤੁਹਾਨੂੰ ਜਿਹੜੇ ਕਲੋਥਸ ਪਾਉਣੇ ਪੈਂਦੇ ਆ ਕਿ ਜਿਹੜੀ ਹਵਾ ਤੁਹਾਡੇ ਕ੍ਰੋਸ ਨਾ ਹੋਏ ਅੰਦਰ। ਜੇ ਇੰਨਾ ਜ਼ਿਆਦਾ ਉੱਥੇ ਟੈਂਪਰੇਚਰ ਡਾਊਨ ਹੈ, ਜੇ ਤੁਹਾਡਾ ਹੱਥ ਥੋੜ੍ਹਾ ਜਿਹਾ ਵੀ ਬਾਹਰ ਰਹਿ ਗਿਆ ਇਨਵਾਇਰਮੈਂਟ 'ਚ ਅਤੇ ਉਹ ਫਰੀਜ਼ ਹੋ ਜਾਂਦਾ ਵਾ 4-5 ਮਿੰਟ ਵਿੱਚ। 4-5 ਮਿੰਟ ਬਾਅਦ ਬਸ ਫਿਰ ਹੱਥ ਕੰਮ ਕਰਨਾ ਬੰਦ ਕਰ ਦਿੰਦਾ।
ਅਤੇ ਇਸ ਕਰਕੇ ਉਹਦੇ ਗਲਵਜ਼ ਵਗੈਰਾ ਬਹੁਤ ਹੈਵੀ ਪਾਉਣੇ ਪੈਂਦੇ, ਜੈਕਟਸ ਵੀ ਬਹੁਤ ਹੈਵੀ ਹੁੰਦੀਆਂ ਨੇ। ਅਤੇ ਉੱਥੇ ਫਿਰ ਆਪਾਂ ਦੇਖੋ ਕੰਮ ਸਾਰਾ ਕੀਤਾ, ਅਤੇ ਵਾਲਮਾਰਟ ਦਾ ਐਕਸਪੀਰੀਅੰਸ ਪਹਿਲਾਂ ਲਿਆ। ਉੱਥੇ ਮੀਨਸ ਆ ਗਈ ਉੱਥੇ ਜਾ ਕੇ ਇੱਕ ਮੈਨੂੰ ਬੈਨੀਫਿਟ ਹੋਇਆ, ਉੱਥੇ ਇੰਗਲਿਸ਼ ਦਾ ਫਲੋ ਬਹੁਤ ਬਣ ਗਿਆ। ਜਦੋਂ ਮੈਂ ਮੀਨਸ ਟੋਰੰਟੋ 'ਚ ਪੜ੍ਹ ਰਿਹਾ ਸੀ, ਉਸ ਆਪਣੇ ਹੁਣ ਯੂਨੀਵਰਸਿਟੀ ਵਿੱਚ ਸਾਰੇ ਪੰਜਾਬੀ ਨੇ, ਅਤੇ ਸਿਰਫ ਲੈਕਚਰ ਹੀ ਹੁੰਦੇ ਨੇ ਇੰਗਲਿਸ਼ 'ਚ, ਅਤੇ ਜਿਹੜੀ ਟੋਕਿੰਗ ਆ ਤੁਹਾਡੀ ਸਾਰੀ ਪੰਜਾਬੀ 'ਚ ਹੁੰਦੀ। ਫਰੈਂਡ ਸਰਕਲ ਸਾਰਾ ਪੰਜਾਬੀ ਬੋਲਦਾ, ਇੰਗਲਿਸ਼ ਬੰਦੇ ਹੀ ਨਹੀਂ ਹੁੰਦੇ ਕੋਈ, ਜਿਹਨੂੰ ਕੋਈ ਪੰਜਾਬੀ ਆਉਂਦੀ ਹੈ ਸਾਰੇ ਆਪਣੀ ਲੈਂਗੁਏਜ ਬੋਲਦੇ ਨੇ। ਅਤੇ ਪਰ ਜਦੋਂ ਸਸਕੈਚੁਅਨ 'ਚ ਇੰਨਾ ਕੁ ਉੱਥੇ ਹੋ ਗਿਆ ਕਿ ਉੱਥੇ ਇੱਕਦਮ ਤੁਹਾਡਾ ਫਲੋ ਬਣ ਗਿਆ, ਕਿਉਂਕਿ ਜਦੋਂ ਤੁਹਾਨੂੰ ਫਿਰ ਬੋਲਣਾ ਤਾਂ ਪੈਣਾ ਹੀ ਆ। ਤੁਸੀਂ ਦੇਖ ਲਓ ਇੱਕ ਗੱਲ ਕਿ ਜਦੋਂ ਆਸ-ਪਾਸ ਲੋਕਾਂ ਨੂੰ ਪੰਜਾਬੀ ਨਹੀਂ ਆਉਂਦੀ, ਫਿਰ ਤੁਸੀਂ ਕੀ ਕਰੋਗੇ? ਇੰਗਲਿਸ਼ ਹੀ ਬੋਲੋਗੇ ਥੱਕ ਕਰਕੇ। ਅਤੇ ਇੰਗਲਿਸ਼ ਤੁਹਾਨੂੰ ਜਦੋਂ ਬੋਲਣੀ ਪਈ, ਤੁਹਾਡਾ ਉੱਥੇ ਐਕਸੈਂਟ ਜਿਹੜਾ ਇੱਕ ਫਲੋ ਬਣ ਗਿਆ ਇੰਗਲਿਸ਼ ਦੇ ਵਿੱਚ, ਕਾਫੀ ਫਲੋ ਬਣ ਗਿਆ। ਫਿਰ ਮੈਨੂੰ ਉੱਥੇ ਜਦੋਂ ਮੈਂ ਫਿਰ ਕੀ ਹੋਇਆ, ਫਿਰ ਉੱਥੇ ਰੈਜੀਗਨੇਸ਼ਨ ਦਿੱਤਾ ਆਪਣਾ ਵਾਲਮਾਰਟ 'ਚ। ਮੈਂ ਕਿਹਾ ਓਕੇ ਬਾਏ, ਇਹ ਮੇਰਾ ਰੈਜੀਗਨੇਸ਼ਨ ਹੈ ਅਤੇ ਮੈਨੂੰ ਫੁੱਲ ਟਾਈਮ ਜੋਬ ਚਾਹੀਦੀ ਆ। ਅਤੇ ਚਲੋ ਠੀਕ ਹੈ। ਅਤੇ ਉਸ ਤੋਂ ਬਾਅਦ ਮੈਂ ਰੈਸਟੋਰੈਂਟ 'ਚ ਫਿਰ ਮੈਂ ਦੇਖਿਆ ਕੋਈ ਜਿੱਥੇ ਵੀ ਕੋਈ ਪੈਟਰੋਲ ਪੰਪ ਆ ਉੱਥੇ ਰੈਜ਼ੂਮੇ ਦੇ ਦਿਓ, ਉਸ ਤੋਂ ਬਾਅਦ ਕੋਈ ਸ਼ੌਪ ਆ ਉੱਥੇ ਦੇ ਦਿਓ, ਫਿਰ ਮੀਨਸ ਮੈਕਡੋਨਲਡ 'ਤੇ ਰੈਜ਼ੂਮੇ ਦੇ ਦਿਓ, ਬਰਗਰ ਕਿੰਗ 'ਤੇ ਦੇ ਦਿਓ ਰੈਜ਼ੂਮੇ ਵਗੈਰਾ। ਸਾਰੇ ਇੱਦਾਂ ਬਣਨੇ ਸ਼ੁਰੂ ਕਰਦੇ ਕਿ ਕੋਈ ਕਿਸ ਤਰ੍ਹਾਂ ਕਿਵੇਂ ਨਾ ਕਿਵੇਂ ਆਪਾਂ ਜਿਹੜੇ 12 ਮੰਥ ਕੌਨਸੀਕਿਊਟਿਵ ਜਿਹੜੀ ਜੋਬ ਕਰਨੀ ਆ ਅਤੇ ਆਵਰਸ ਪੂਰੇ ਕਰਨੇ ਆ। ਆਖਿਰ 'ਤੇ ਮੈਨੂੰ ਇੱਕ ਕਾਲ ਆਈ ਬਰਗਰ ਕਿੰਗ ਤੋਂ ਆ ਗਈ ਕਾਲ। ਹੁਣ ਆਪਾਂ ਤਾਂ ਕਦੇ ਇੱਥੇ ਜੋਬਸ ਕੀਤੀਆਂ ਨਹੀਂ ਰੈਸਟੋਰੈਂਟ 'ਚ, ਨਾ ਪਤਾ। ਚਲੋ ਪਹਿਲਾਂ ਪੈਕਿੰਗ ਦੇ ਵਿੱਚ ਤਾਂ ਕੋਈ ਗੱਲ ਨਹੀਂ, ਸਮਾਨ ਹੀ ਪੈਕ ਕਰਨਾ ਉਹਦੇ 'ਚ ਤਾਂ ਚਲੋ ਈਜ਼ੀ ਸੀ। ਅਤੇ ਸਿਕਿਉਰਿਟੀ ਦਾ ਵੀ ਕੋਈ ਗੱਲ ਨਹੀਂ ਸੀ। ਸਿਕਿਉਰਿਟੀ ਵਿੱਚ ਆਪਾਂ ਕੋਈ ਬੰਦੇ ਦੇਖਣੇ ਸੀ ਜਾਂ ਕੋਈ ਹੈਲੋ ਹਾਏ ਕਹਿਣਾ ਸੀ, ਅਤੇ ਮੀਨਸ ਉਹਦੇ ਵਿੱਚ ਵੀ। ਪਰ ਜਿਹੜਾ ਰੈਸਟੋਰੈਂਟ ਦਾ ਕੰਮ ਸੀ ਉਹਦੇ ਵਿੱਚ ਉਹ ਤਾਂ ਬਹੁਤ ਔਖਾ ਹੁੰਦਾ। ਜਿਹੜਾ ਬਰਗਰ ਕਿੰਗ ਦਾ ਕੰਮ ਹੁੰਦਾ ਉਹ ਕਾਫੀ ਟਫ ਹੁੰਦਾ, ਬਹੁਤ ਛੋਟਾ ਕੰਮ ਹੁੰਦਾ, ਅਤੇ ਆਪਣੇ ਪੰਜਾਬੀ ਬੰਦਿਆਂ ਤੋਂ ਕੰਮ ਹੁੰਦਾ ਨਹੀਂ, ਮੀਨਸ ਇੰਨਾ ਜ਼ਿਆਦਾ ਉਹ ਬਰੀਕ ਜਿਹਾ ਕੰਮ ਹੁੰਦਾ। ਪਰ ਤੁਸੀਂ ਦੇਖ ਲਓ ਫਿਰ ਗੱਲ ਤਾਂ ਉੱਥੇ ਹੀ ਆ ਗਈ। ਫਿਰ ਉੱਥੇ ਸਥਿਤੀ ਇੱਕੋ ਹੀ ਆ ਗਈ, ਕਰੋ ਜਾਂ ਮਰੋ। ਫਿਰ ਉੱਥੇ ਕੀ ਜਦੋਂ ਮੈਨੂੰ ਕਾਲ ਆ ਗਈ, ਅਤੇ ਫਿਰ ਉੱਥੇ ਕੰਮ ਨੂੰ ਨੋ ਨਹੀਂ ਉੱਥੇ ਕਹਿਣਾ। ਬਸ ਸਿੰਪਲ ਗੱਲ ਇਹ ਆ ਕਿ ਮੈਂ ਵੀ ਚਲ ਗਿਆ ਉੱਥੇ ਇੰਟਰਵਿਊ ਦੇਣ, ਉੱਥੇ ਚਲਾ ਗਿਆ ਬਰਗਰ ਕਿੰਗ ਸਸਕੈਚੁਅਨ ਦੇ ਵਿੱਚ। ਅਤੇ ਉੱਥੇ ਮੈਨੂੰ ਜਿਹੜਾ ਮੈਨੇਜਰ ਸੀ ਉਹਨੇ ਇੰਟਰਵਿਊ ਕੰਡਕਟ ਕੀਤੀ, ਅਤੇ ਉਹਨੇ ਦੇਖਿਆ ਕਿ ਉਹਨਾਂ ਨੂੰ ਪਹਿਚਾਣ ਹੁੰਦੀ ਹੈ ਕਿ ਬੰਦੇ ਇਹ ਮੀਨਸ ਪੰਜਾਬੀ ਆ, ਅਤੇ ਇਹ ਤਾਂ ਰੈਸਟੋਰੈਂਟ 'ਚ ਕੰਮ ਨਹੀਂ ਕਰਦੇ। ਅਤੇ ਮੈਨੂੰ ਕਹਿੰਦੇ ਕਿ ਮੀਨਸ ਕੈਨ ਯੂ ਡੂ ਓਕੇ ਵਰਕ ਫਾਸਟ। ਉਹਨੇ ਮੈਨੂੰ ਸਾਰਾ ਕੁਝ ਦੱਸਿਆ ਇੰਗਲਿਸ਼ ਵਗੈਰਾ, ਅਤੇ ਮੈਂ ਕਿਹਾ ਨਹੀਂ ਓਕੇ ਆਈ ਕੈਨ ਡੂ। ਮੈਂ ਕਿਹਾ ਹੁਣ ਮੈਨੂੰ ਤੂੰ ਕੰਮ ਇੱਕ ਵਾਰੀ ਦੱਸ ਦੇ, ਕੰਮ ਫਿਰ ਹੁੰਦਾ ਦੇਖੀ ਕਿੰਨੀ ਸਪੀਡ 'ਤੇ ਤੁਸੀਂ ਕਹਿ ਲਓ ਕਰੋ ਮਰੋ ਵਾਲੀ ਸਥਿਤੀ ਹੁੰਦੀ। ਅਤੇ ਕਹਿੰਦਾ ਓਕੇ ਕਿ ਉਹ ਕਹਿੰਦਾ ਕੰਮ ਜੇ ਤੇਰੇ ਤੋਂ ਨਾ ਹੋਇਆ ਇਹ, ਫਿਰ ਇਸ ਦਾ ਕਸਟਮਰਸ ਇੱਦਾਂ ਆਉਂਦੇ ਨੇ, ਦੇਖ ਲਓ ਕਿ ਲਾਈਨਾਂ ਹੀ ਲਾਈਨਾਂ। ਮੈਂ ਕਿਹਾ ਨਹੀਂ, ਜੇ ਮੇਰੇ ਤੋਂ ਕੰਮ ਨਾ ਹੋਇਆ ਤਾਂ ਮੈਂ ਮੀਨਸ ਨੈਕਸਟ ਡੇ ਆਪਣੇ ਆਪ ਹੀ ਲੀਵ ਕਰ ਦੂੰਗਾ। ਕਿ ਉਹ ਕਹਿੰਦਾ ਠੀਕ ਆ ਓਕੇ, ਤੈਨੂੰ ਮੈਂ ਚਾਂਸ ਇੱਕ ਦੇ ਦਿੰਦਾ। ਓਕੇ, ਮੈਂ ਉੱਥੇ ਬਰਗਰ ਕਿੰਗ 'ਚ ਜਿਹੜਾ ਵਰਕ ਸੀ ਉਹ ਜੁਆਇਨ ਕਰ ਲਿਆ। ਪਰ ਜਿਹੜਾ ਸਟਾਫ ਸੀ ਉੱਥੇ ਉਹ ਬਹੁਤ ਨਾਈਸ ਸੀਗਾ। ਉਹਨਾਂ ਨੇ ਮੀਨਸ ਕਾਫੀ ਜਿੱਦਾਂ ਸਪੋਰਟ ਕੀਤੀ। ਪਹਿਲਾਂ ਤਾਂ ਉਹ ਡਿਸ਼ਿਜ਼ ਦਾ ਕੰਮ ਸੀ, ਉਹ ਜਿਹੜੀਆਂ ਡਿਸ਼ਿਜ਼ ਆ ਉਹਨਾਂ ਨੂੰ ਤੁਸੀਂ ਵਾਸ਼ ਕਰੋ, ਉਹੀ ਕੰਮ ਬਹੁਤ ਚੈਲੰਜਿੰਗ ਹੁੰਦਾ। ਜਿੱਦਾਂ ਆਪਾਂ ਦੇਖਦੇ ਹਾਂ ਕਿ ਇੱਕ ਪਾਈਪ ਜੀ ਹੁੰਦੀ, ਉੱਤੋਂ ਇੱਦਾਂ ਪ੍ਰੈਸ਼ਰ ਦੇ ਨਾਲ ਜੋ ਵੀ ਉਹਨਾਂ ਦੀਆਂ ਡਿਸ਼ਿਜ਼ ਹੁੰਦੀਆਂ ਵਾ, ਅਤੇ ਉਹ ਤੁਸੀਂ ਵਾਸ਼ ਕਰੀ ਜਾਓ। ਉਹ 2-2.5 ਘੰਟੇ ਦਾ ਕੰਮ ਹੁੰਦਾ। ਅਤੇ ਮੈਂ ਕਿਹਾ ਚਲੋ ਇਹ ਵੀ ਠੀਕ ਆ, ਇਹਦੇ ਵਿੱਚ ਕੀ ਆ। ਅਤੇ ਡਿਸ਼ਿਜ਼ ਹੀ ਇੱਥੇ ਉੱਪਰੋਂ ਜਿੱਦਾਂ ਪਾਈਪ ਉੱਪਰੋਂ ਆਉਂਦੀ ਹੁੰਦੀ, ਉਹ ਜਿੱਦਾਂ ਆਪਣੇ, ਅਤੇ ਉਹ ਨਾਲ ਦਾ ਪ੍ਰੈਸ਼ਰ ਨਾਲ ਜਿੱਦਾਂ ਆਪਾਂ ਗੱਡੀ ਵਗੈਰਾ ਧੋਂਦੇ ਉੱਦਾਂ ਹੀ ਉਹ ਡਿਸ਼ਾਂ ਹੁੰਦੀਆਂ, ਛੋਟੀਆਂ ਪਲਾਸਟਿਕ ਦੀਆਂ ਟਰੇਆਂ ਜਿਹੀਆਂ ਹੀ ਹੁੰਦੀਆਂ ਵਾ। ਉਹਨਾਂ ਨੂੰ ਉਹਦੇ 'ਚ ਉਹ ਆਪਾਂ ਉਹਦੇ 'ਚ ਜਿਹੜਾ ਜੋ ਵੀ ਆਪਾਂ ਉਹਦੇ 'ਚ ਉੱਥੇ ਬਣਾਉਂਦੇ ਵਗੈਰਾ ਵਾ, ਉਹ ਚੀਜ਼ਾਂ ਹੁੰਦੀਆਂ ਵਾ। ਅਤੇ ਉਹਦੇ ਵਿੱਚ ਤੁਹਾਡਾ ਹੱਥ ਦੇਖ ਲਓ ਥੱਕ ਜਾਂਦਾ, ਜੇ ਤੁਹਾਨੂੰ ਹੱਥ ਉੱਪਰ ਹੀ ਰੱਖਣਾ ਪੈਂਦਾ ਇੱਦਾਂ, ਜਿੱਦਾਂ ਤੁਸੀਂ ਕਹਿ ਲਓ ਕਿ ਤੁਸੀਂ ਥੱਲੇ ਨਹੀਂ ਕਰ ਸਕਦੇ ਹੱਥ, ਮੀਨਸ ਇੰਨੀ ਸਪੀਡ ਨਾਲ ਉੱਥੇ ਕੰਮ ਕਰਨਾ ਪੈਂਦਾ ਤੁਹਾਨੂੰ। ਅਤੇ ਮੈਂ ਫਿਰ ਗਿਆ ਕਿ ਚਲੋ ਠੀਕ ਆ ਕਿ ਓਕੇ ਹੁਣ ਤਾਂ ਮੀਨਸ ਈਜ਼ੀ ਆ, ਅਤੇ ਇਹਦਾ ਜਿਵੇਂ ਆਪਾਂ ਦਾ ਖੜਨਾ ਆ ਗਿਆ, ਸਟਰੈਂਥ ਬਣ ਗਈ ਹੈਂਡ ਦੀ, ਅਤੇ ਹੁਣ ਤਾਂ ਆਪਣਾ ਪਰਮਾਨੈਂਟ ਦਾ ਚਲੋ ਕੰਮ ਹੋ ਜਾਏਗਾ, ਈਜ਼ੀ ਹੈ ਕੰਮ। ਫਿਰ ਆਪਾਂ ਤੁਸੀਂ ਦੇਖੋ ਕਿ ਉਸ ਤੋਂ ਬਾਅਦ ਨੈਕਸਟ ਆਰਡਰਸ 'ਤੇ ਮੈਡਮ ਨੇ ਮੈਨੂੰ ਕਹਿ ਦਿੱਤਾ, ਮੈਡਮ ਕਹਿੰਦੀ ਆਰਡਰਸ ਬਣਾਉਣੇ ਆ। ਮੈਂ ਕਿਹਾ ਆਰਡਰਸ ਤਾਂ ਔਖੇ ਆ। ਕਹਿੰਦੇ ਨਹੀਂ, ਇਹ ਤਾਂ ਰੋਟੇਸ਼ਨ ਵਰਕ ਹੈ, ਤਾਂ ਹੈਵ ਟੂ ਕਰਨਾ ਹੀ ਪੈਣਾ। ਮੈਂ ਕਿਹਾ ਓਕੇ, ਮੈਂ ਕਿਹਾ ਕੀ ਕਹਿ ਸਕਦੇ ਹਾਂ, ਓਕੇ ਹੀ ਆਪਾਂ ਕਹਿ ਸਕਦੇ ਹਾਂ। ਅਤੇ ਉਹਨਾਂ ਨੇ ਮੈਨੂੰ ਇੱਕ ਸ਼ੀਟ ਦੇ ਦਿੱਤੀ, ਕਹਿੰਦੇ ਆ ਚੱਕੋ ਆਰਡਰਸ, ਅਤੇ ਯਾਦ ਕਰ ਲਓ ਸਾਰੇ ਇਹ।
ਪਹਿਲਾਂ ਤਾਂ ਮੈਂ ਕਿਹਾ ਚੱਲ ਹੁਣ ਤਾਂ ਮੀਨਸ ਇੱਥੋਂ ਵੀ ਜਾਣ ਦਾ ਟਾਈਮ ਆ ਗਿਆ ਕਿ ਕੰਮ ਹੋਰ ਦੇਖਣਾ ਪੈਣਾ। ਪਰ ਦੇਖ ਲਓ ਕੋਈ ਤੁਸੀਂ ਕਹਿ ਲਓ ਕਿ ਉਹ ਮੈਂ ਆਰਡਰਸ ਵਗੈਰਾ ਸਾਰੇ ਯਾਦ ਕਰ ਲਏ। ਫਿਰ ਮੈਡਮ ਨੇ ਮੈਨੂੰ ਉੱਥੇ ਦੱਸਿਆ ਕਿ 45 ਸੈਕਿੰਡ ਟਾਈਮ ਆ ਇੱਕ ਆਰਡਰ ਬਣਾਉਣ ਦਾ। ਫਿਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਮੀਨਸ ਬੰਦਾ ਉਸੇ ਤਰੀਕੇ ਨਾਲ ਹੀ ਹੋ ਜਾਂਦਾ ਕਿਸ ਤਰ੍ਹਾਂ। ਅਤੇ ਉਹ ਪਰ ਉਹ ਨਾ ਹੈਲਪਫੁਲ ਬਹੁਤ ਸੀ ਸਟਾਫ। ਉਹਨਾਂ ਨੇ ਜਿਸ ਤਰ੍ਹਾਂ ਇਸ ਤਰ੍ਹਾਂ ਨਹੀਂ ਕਿ ਜਿਸ ਤਰ੍ਹਾਂ ਕਹਿ ਦਿੰਦੇ ਕਿ ਉੱਥੇ ਟਰਬਨ ਵਾਲਾ ਬੰਦਾ ਉਹਨੂੰ ਇੱਦਾਂ ਕਹਿੰਦੇ ਨਾ, ਕੁਛ ਨਹੀਂ ਮੈਂ ਇੱਦਾਂ ਦਾ ਫੇਸ ਕੀਤਾ। ਬਹੁਤ ਹੀ ਨਾਈਸ ਇਨਵਾਇਰਮੈਂਟ ਸਸਕੈਚੁਅਨ ਦਾ ਸੀ। ਅਤੇ ਉੱਥੇ ਮੈਨੂੰ ਦੇਖੋ ਆਰਡਰਸ ਵਗੈਰਾ ਸਾਰਾ ਕੁਛ ਬਣਾਉਣਾ ਆ ਗਿਆ। 45 ਸੈਕਿੰਡ 'ਚ ਆਹ ਚੀਜ਼, 45 ਸੈਕਿੰਡ 'ਚ ਆਹ ਚੀਜ਼। ਅਤੇ ਮੀਨਸ ਉਸ ਤੋਂ ਬਾਅਦ ਕੀ ਹੋਇਆ, ਜਦੋਂ ਅਕਤੂਬਰ ਆ ਗਿਆ, ਅਕਤੂਬਰ ਦੇ ਵਿੱਚ ਫਿਰ ਅਨਾਊਂਸਮੈਂਟ ਹੋ ਗਈ ਇਮੀਗ੍ਰੇਸ਼ਨ ਦੀ। ਇਮੀਗ੍ਰੇਸ਼ਨ ਉੱਥੇ ਇੱਦਾਂ ਦੀ ਆ ਕਿ ਉਹਨਾਂ ਨੂੰ ਇੰਝ ਨਹੀਂ ਪਤਾ ਲੱਗਦਾ ਕਿ ਸਟੂਡੈਂਟਸ ਹੁਣ ਇੰਨੇ ਹਾਰਡ ਵਰਕ ਨਾਲ ਕੰਮ ਕਰ ਰਹੇ ਆ ਅਤੇ ਉਹਨਾਂ ਨੂੰ ਕਿਸੇ ਪਾਸੇ ਹੋ ਜਾਣ ਦਿਓ। ਜ਼ਿਆਦਾ ਤੁਸੀਂ ਪਰਮਾਨੈਂਟ ਦੇ ਰੂਲਸ ਨਾ ਬਣਾਓ। ਪਰਮਾਨੈਂਟ ਕਹਿ ਦਿਓ ਜੀ ਇੱਥੇ ਪਰਮਾਨੈਂਟ ਦੇ ਰੂਲਸ ਨਹੀਂ ਹੈਗੇ, ਆਪਣੇ ਐਜੂਕੇਸ਼ਨ ਕਰੋ ਅਤੇ ਆਪਣਾ ਵਰਕ ਕਰੋ ਅਤੇ ਵਾਪਸ ਚਲੇ ਜਾਓ। ਅਤੇ ਜੇ ਤੁਸੀਂ ਰੂਲਸ ਬਣਾਤੇ ਉਹਨਾਂ ਨੂੰ ਫਿਰ ਚੇਂਜ ਨਾ ਕਰੋ। ਉਹ ਫਿਰ ਅਕਤੂਬਰ 'ਚ ਅਨਾਊਂਸਮੈਂਟ ਆ ਗਈ ਕਿ ਹੁਣ ਜਿਹੜਾ ਤੁਹਾਡਾ ਵਰਕ ਆ ਉਹ ਸਿਰਫ ਦਸੰਬਰ ਤੱਕ ਕੰਸੀਡਰ ਹੋਣਾ, ਅਤੇ ਜਿਹਦੇ 12 ਮੰਥਸ ਪੂਰੇ ਹੁੰਦੇ ਆ ਦਸੰਬਰ ਤੱਕ ਠੀਕ ਆ, ਅਤੇ ਨਹੀਂ ਤਾਂ ਤੁਸੀਂ ਆਪਣਾ ਉਸ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਫੀਲਡ ਦੀ ਜੋਬ ਕਰੋ ਜੋ ਤੁਸੀਂ ਐਜੂਕੇਸ਼ਨ ਕੀਤੀ ਆ। ਮੈਂ ਕਿਹਾ ਲਓ ਦੱਸੋ, ਪਹਿਲਾਂ ਤੁਸੀਂ ਇਹ ਗੱਲ ਕਰੋ, ਰੂਲਸ ਪਹਿਲਾਂ ਬਣਾਓ ਜਦੋਂ ਵਰਕ ਪਰਮਿਟ ਸਟਾਰਟ ਹੋਏ ਸਟੂਡੈਂਟਸ ਦੇ। ਉਹ ਵਿੱਚੋਂ ਤੁਸੀਂ ਵਰਕਿੰਗ ਟਾਈਮ ਸਾਰਾ ਖਰਾਬ ਕਰੀ ਜਾਂਦੇ ਆ। ਪਰ ਨਹੀਂ, ਫਿਰ ਉੱਥੇ ਤੁਸੀਂ ਕਹਿ ਲਓ ਕਿ ਦਸੰਬਰ 'ਚ ਰੂਲਸ ਆ ਗਏ। ਉਹ ਇੰਟਰਨੈਟ 'ਤੇ ਸ਼ੋ ਹੁੰਦੇ ਆ ਉੱਥੇ saskatchewan.ca ਜਿਹੜੀ ਵੈਬਸਾਈਟ ਆ ਉੱਤੇ ਆ ਜਾਂਦੇ ਸਾਰੇ ਨੇ ਕਿ ਨਿਊ ਰੂਲਸ ਨੇ 2 ਈਅਰਸ ਵਰਕ ਕਰੋ ਆਪਣੀ ਫੀਲਡ ਦੇ ਵਿੱਚ ਕਰੋ। ਇਸ ਤਰ੍ਹਾਂ ਫਿਰ ਤੁਸੀਂ ਹੁਣ ਦੇਖ ਲਓ ਕਿ ਕਿਸ ਤਰ੍ਹਾਂ ਫਿਰ ਉੱਥੋਂ ਵੀ ਕੰਮ ਉੱਥੇ ਮੈਂ ਮਾਰਚ ਤੱਕ ਕੀਤਾ। ਉੱਥੇ ਮੀਨਸ ਮੈਂ 1 ਸਾਲ ਕੰਮ ਪੂਰਾ ਕਰ ਲਿਆ ਸੀ, ਪਰ ਰੂਲਸ ਵਗੈਰਾ ਚੇਂਜ ਨਹੀਂ ਹੋਏ। ਉੱਥੇ ਇੱਦਾਂ ਹੀ ਰਿਹਾ ਕਿ ਜਿਨ੍ਹਾਂ ਦਾ ਕੰਮ ਨਹੀਂ, ਕਾਲ ਵਗੈਰਾ ਵੀ ਉੱਥੇ ਤੁਸੀਂ ਦੇਖ ਲਓ ਕੀਤੀ ਆਫਿਸ 'ਚ ਜਿਹੜੇ ਰਜਾਈਨਾ ਦਾ ਸੀ, ਉੱਥੇ ਵੀ ਉਹ ਕਹਿੰਦੇ ਨਹੀਂ ਵਰਕ ਜਿਹੜਾ ਤੁਹਾਡਾ ਦਸੰਬਰ ਤੱਕ ਹੀ ਕੰਸੀਡਰ ਹੋਣਾ। ਅਤੇ ਉੱਥੋਂ ਫਿਰ ਮੈਨੂੰ ਵਾਪਸ ਟੋਰਾਂਟੋ ਆਉਣਾ ਪਿਆ। ਚਲੋ ਮੈਂ ਉੱਥੇ ਉਹ ਵੀ ਕੰਮ ਛੱਡਦਾ ਅਤੇ ਟੋਰਾਂਟੋ ਆ ਕੇ ਫਿਰ ਕੀ ਉੱਥੇ ਹੋਣਾ ਸੀ ਤਾਂ ਮੇਰਾ ਵਰਕ ਪਰਮਿਟ 9-10 ਮਹੀਨੇ ਦਾ ਰਹਿ ਗਿਆ ਸੀ। ਅਤੇ ਉਸ ਤੋਂ ਬਾਅਦ ਫਿਰ ਮੀਨਸ ਅੱਗੇ ਜਿਹੜੇ ਕੋਈ ਬੰਦੇ ਨੋਨ ਸੀ ਉਹ ਪਹਿਲਾਂ ਮੀਨਸ ਸੀਗਾ ਕਿ ਚਲੋ ਉੱਥੇ ਕੁਛ ਦੇਖ ਲਾਂਗੇ, ਪਰ ਨਹੀਂ ਉੱਥੇ ਮੀਨਸ ਕੋਈ ਬੰਦਾ ਨਹੀਂ ਲੱਭਿਆ ਜੇ ਜਿਹੜਾ ਕੋਈ ਇਸ ਤਰ੍ਹਾਂ ਕੋਈ ਦੱਸੇ ਕੁਛ ਰਸਤਾ ਰਾਹ ਪਾਵੇ। ਆਖਿਰਕਾਰ ਜੋ ਵੀ ਉੱਥੇ ਇੱਕ ਕੰਮ ਮਿਲਿਆ ਉਹ ਕਰੀ ਗਏ। ਉਹਦੇ ਵਿੱਚ ਫਿਰ ਉਹ ਸਕਿਲਡ ਵਾਲਾ ਕੰਮ ਆ ਗਿਆ, ਸਕਿਲ ਟ੍ਰੇਡ ਦਾ ਕੰਮ ਆ। ਅਤੇ ਉਹਦੇ ਵਿੱਚ ਫਿਰ ਦੁਬਾਰਾ ਜਿਹੜੇ ਕਹਿੰਦੇ ਆਇਲਟਸ ਦੇ ਬੈਂਡ ਲਓ ਦੁਬਾਰਾ। ਮੈਂ ਕਿਹਾ ਲਓ, ਪਹਿਲਾਂ ਤਾਂ ਉੱਥੋਂ ਆਇਲਟਸ ਦੇ ਬੈਂਡ ਲਈਦੇ ਆ, ਫਿਰ ਇੱਥੇ ਵਰਕ, ਫਿਰ ਰੂਲਸ ਚੇਂਜ ਹੋ ਜਾਂਦੇ ਆ, ਫਿਰ ਰੂਲ ਚੇਂਜ ਹੋਣ ਤੋਂ ਬਾਅਦ ਫਿਰ ਆਇਲਟਸ ਦੇ ਬੈਂਡਸ। ਅਤੇ ਉਦੋਂ ਇੰਨੇ ਸਾਲ ਜਦੋਂ 2.5 ਜੋ ਤੁਸੀਂ 2 ਸਾਲ ਉੱਪਰ ਦੀ ਲੰਘ ਗਏ ਨਾ, ਮੀਨਸ ਇੰਨੀਆਂ ਜੋਬਸ 'ਚ ਅਤੇ ਤੁਹਾਡੇ 2 ਸਾਲ ਉੱਪਰ ਦੀ ਲੰਘ ਗਏ ਆਪਣੇ ਪੜ੍ਹਨ ਲਿਖਣ ਦੇ। ਉਸ ਤੋਂ ਬਾਅਦ 2 ਸਾਲ ਲੰਘ ਗਏ ਵਰਕ ਪਰਮਿਟ ਦੇ, ਅਤੇ ਜੋਬਸ ਉੱਥੇ ਜਿਹੜੀਆਂ ਨੇ ਇਹੀ ਨੇ ਜਿਹੜੀਆਂ, ਅਤੇ ਉਹਦੇ ਵਿੱਚ ਤੁਹਾਡਾ ਬ੍ਰੇਨ ਇੰਨਾ ਕਿੱਥੇ ਰਹਿੰਦਾ ਕਿ ਆਇਲਸ ਵਾਲਾ ਕਿ ਤੁਸੀਂ ਫਿਰ ਬੁੱਕਸ ਪੜ੍ਹੋ। ਉਸ ਤੋਂ ਬਾਅਦ ਫਿਰ ਜਿਹੜਾ ਉੱਥੇ ਉਹ ਸਕਿਲਡ ਸਕੂਲ ਵਾਲਾ ਜਿਹੜਾ ਟ੍ਰੇਡ ਸੀ ਉਹਦੇ 'ਚ ਇੱਕ ਜੋਬ ਸੀ ਸਕਿਲ ਟ੍ਰੇਡ, ਅਤੇ ਉਹਦੇ ਵਿੱਚ ਤੁਸੀਂ ਕਹਿ ਲਓ ਫਿਰ ਉਹ ਚੱਕਰ ਆਹੀ ਪੈ ਗਿਆ ਜਿਹੜਾ ਆਇਲਸ ਵਾਲਾ ਹੀ। ਉਹ ਜਦੋਂ ਤਾਂ ਕਹਿੰਦੇ 777 8 ਆ ਜਾਣ ਉਦੋਂ ਤਾਂ ਇੱਕ 'ਚੋਂ 6.5 ਰਹਿ ਜਾਂਦੇ ਆ ਸਟੂਡੈਂਟਸ ਦੇ। ਅਤੇ ਜਦੋਂ ਉਹ ਕਹਿ ਦੇਣ ਕਿ ਸਾਨੂੰ ਈਚ 6 ਚਾਹੀਦੇ ਆ, ਅਤੇ ਫਿਰ ਇੱਕ 'ਚੋਂ 5.5 ਰਹਿ ਜਾਂਦੇ ਆ। ਉਹ ਵੀ ਇੱਥੇ ਕਿੱਦਾਂ ਦਾ ਸਿਸਟਮ ਬਣਿਆ ਹੋਇਆ ਪਤਾ ਨਹੀਂ। ਫਿਰ ਆਖਿਰਕਾਰ ਫਰਸਟ੍ਰੇਸ਼ਨ ਨਾਲ ਬੰਦਾ ਅਤੇ ਸਟੂਡੈਂਟਸ ਭਰ ਜਾਂਦੇ ਨੇ ਇੰਨਾ ਕੁਛ ਕਰਕੇ ਵੀ। ਅਤੇ ਇਮੀਗ੍ਰੇਸ਼ਨ ਉੱਤੇ ਚੇਅਰ 'ਤੇ ਬਹਿੰਦੀ ਆ, ਲਗਜ਼ਰੀ ਰੂਮ ਹੁੰਦਾ ਅਤੇ ਮਰਜ਼ੀ ਨਾਲ ਰੂਲਸ ਚੇਂਜ ਕਰ ਦਿੰਦੀ। ਦੱਸੋ ਕਿ ਤੁਸੀਂ ਇਹ ਕਰ ਕੀ ਰਹੇ, ਤੁਹਾਨੂੰ ਨਹੀਂ ਪਤਾ ਕਿ ਜਿਹੜੇ ਹਾਰਡ ਵਰਕਰਸ ਆ ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਲਗਾਤਾਰ ਪਰੇਸ਼ਾਨ ਹੀ ਕਰੀ ਜਾ ਰਹੇ। ਅਤੇ ਫਿਰ ਆਖਿਰਕਾਰ ਇਹ ਹੋਇਆ ਕਿ ਮੈਨੂੰ ਫਿਰ ਉੱਥੋਂ ਮੈਂ 2-3 ਦਿਨ ਪਹਿਲਾਂ ਮੇਰਾ ਜੋ ਇਮੀਗ੍ਰੇਸ਼ਨ ਏਜੰਟ ਸੀ ਉਹਨੇ ਫਿਰ ਮੇਰਾ ਥੋੜ੍ਹਾ ਐਕਸਟੈਂਸ਼ਨ ਲਾਈ ਵਰਕ ਪਰਮਿਟ ਦੀ, ਪਰ ਵਰਕ ਪਰਮਿਟ ਵਗੈਰਾ ਨਹੀਂ ਮੀਨਸ ਉੱਥੇ ਵਧਿਆ। ਅਤੇ ਉਹ ਮੈਨੂੰ ਮੀਨਸ ਏਜੰਟ ਕਹਿੰਦਾ ਕਿ ਵਰਕ ਪਰਮਿਟ ਤਾਂ ਰਿਫਿਊਜ਼ ਹੋ ਗਿਆ, ਉਹ ਤਾਂ ਵਧਿਆ ਨਹੀਂ। ਮੈਂ ਕਿਹਾ ਫਿਰ ਹੁਣ ਕੀ ਕਰੀਏ, ਹੁਣ ਤਾਂ ਮੇਰੇ ਦਿਨ ਰਹਿ ਗਏ 4-5 ਦਿਨ ਰਹਿ ਗਏ ਸਾਰੇ। 4-5 ਤੁਸੀਂ ਦੇਖ ਲਓ ਜਦੋਂ ਦਿਨ ਰਹਿ ਜਾਣ ਤੁਹਾਡੇ, ਅਤੇ ਫਿਰ ਤੁਸੀਂ ਕੀ ਕਰੋਗੇ। ਮੈਂ ਤਾਂ ਫਿਰ ਫਟਾਫਟ ਉੱਥੇ ਵੈਬਸਾਈਟ ਖੋਲ੍ਹੀ ਰਿਟਰਨ ਟਿਕਟ ਟੂ ਇੰਡੀਆ ਬੁੱਕ ਕਰਕੇ, ਅਤੇ ਸਿੱਧਾ ਮੈਂ ਉੱਥੋਂ ਮੀਨਸ 24 ਤਰੀਕ ਸੀ ਸ਼ਾਇਦ, 25 ਜੂਨ ਤੱਕ ਮੇਰਾ ਵਰਕ ਪਰਮਿਟ ਸੀ। ਅਤੇ 24 ਜੂਨ ਨੂੰ ਉੱਥੇ ਮੈਂ ਮੀਨਸ ਫਲਾਈਟ 'ਚ ਬੈਠ ਕੇ, ਅਤੇ 25 ਜੂਨ ਨੂੰ ਮੈਂ ਇੱਥੇ
ਦਿੱਲੀ ਏਅਰਪੋਰਟ ਆ ਗਿਆ ਅਤੇ ਹੱਥ ਜੋੜੇ ਕੈਨੇਡਾ ਨੂੰ ਅਤੇ ਘਰ ਆਏ ਅਤੇ ਘਰ ਆ ਕੇ ਫਿਰ ਸਾਹ ਲਿਆ। ਮੈਂ ਕਿਹਾ ਦੱਸੋ ਕੈਨੇਡਾ ਤੋਂ ਇੱਥੇ ਆਪਣੇ ਪੰਜਾਬ ਦੇ ਵਿੱਚ ਉੱਥੇ ਤਾਂ 5 ਸਾਲ ਦੀ ਕਾਲੇ ਪਾਣੀ ਦੀ ਸਜ਼ਾ ਹੀ ਕੱਟ ਕੇ ਆਏ ਹਾਂ। ਉੱਥੇ ਤਾਂ ਇੰਨਾ ਬੁਰਾ ਹਾਲ ਆ। ਪਹਿਲਾਂ ਤਾਂ ਉੱਥੇ ਕੰਮ ਨਹੀਂ ਕੋਈ ਚੱਜਦਾ, ਫਿਰ ਉੱਥੇ ਲੇਬਰ ਜੋਬਸ ਨੇ, ਉੱਥੇ ਕੋਈ ਐਜੂਕੇਟਡ ਬੰਦਾ ਨਹੀਂ। ਮੀਨਜ਼ ਇੱਥੇ ਮੈਨੂੰ ਲੋਕ ਨਾ ਮੀਨਜ਼ ਪਰੇਸ਼ਾਨ ਹੋਣ, ਕਹਿੰਦੇ ਮੀਨਜ਼ ਤੁਸੀਂ ਤਾਂ ਆ ਗਏ ਅਤੇ ਮੈਂ ਕਿਹਾ ਤੁਹਾਡੇ ਵਾਸਤੇ ਤਾਂ ਪਰੇਸ਼ਾਨੀ ਦੀ ਗੱਲ ਆ ਕਿ ਮੈਂ ਵਾਪਸ ਆ ਗਿਆ, ਕਿ ਪਰ ਹੁਣ ਮੈਂ ਤੁਹਾਨੂੰ ਇਹ ਵੀ ਨਹੀਂ ਕਹਿ ਸਕਦਾ ਕਿ ਮੈਂ ਤਾਂ ਇੱਥੇ ਆ ਕੇ ਖੁਸ਼ ਹਾਂ, ਕਿਉਂਕਿ ਅਸੀਂ ਤਾਂ ਉੱਥੇ ਕਾਲੇ ਪਾਣੀ ਦੀ ਸਜ਼ਾ ਕੱਟ ਕੇ ਆਏ। ਤੁਸੀਂ ਉੱਥੇ ਜੇ ਮੀਨਜ਼ ਜਾਓਗੇ ਤਾਂ ਪਤਾ ਲੱਗੇਗਾ ਕਿ ਕੀ ਆ ਉੱਥੇ, ਕਿਸ ਤਰ੍ਹਾਂ ਵਰਕ ਨੇ, ਨਾ ਉੱਥੇ ਕੋਈ ਫਿਊਚਰ ਨਹੀਂ, ਕੁਛ ਨਹੀਂ, ਬੁਰੇ ਹਾਲ ਨੇ। ਅਤੇ ਮੈਂ ਮੀਨਜ਼ ਉਸ ਤੋਂ ਬਾਅਦ ਰਿਟਰਨ ਆ ਗਿਆ ਅਤੇ ਮੈਂ ਉੱਥੇ ਅੰਡਰ ਪ੍ਰੈਸ਼ਰ ਨਹੀਂ ਤਾਂ ਉੱਥੇ ਲੋਕ ਮੀਨਜ਼ ਅੰਡਰ ਪ੍ਰੈਸ਼ਰ ਆ ਜਾਂਦੇ ਆ ਕਿ ਤੁਸੀਂ ਵਾਪਸ ਨਾ ਜਾਓ। ਫਿਰ ਉੱਥੇ ਉਹ ਕੋਰਟ ਵਗੈਰਾ 'ਚ ਜਾਂਦੇ ਨੇ। ਮੈਂ ਕਿਹਾ ਦੇਖੋ ਜੋੜੇ ਹੱਥ, ਜਿਹੜਾ ਕੰਮ ਇੱਥੇ ਤੁਹਾਡੇ ਅਸੀਂ ਕੈਨੇਡਾ 'ਚ ਕਰ ਰਹੇ ਹਾਂ, ਇਹ ਕੰਮ ਤਾਂ ਅਸੀਂ ਉੱਥੇ ਪੰਜਾਬ 'ਚ ਵੀ ਕਰ ਸਕਦੇ ਹਾਂ। ਸਾਨੂੰ ਇੱਥੇ ਤਰਲੇ ਮਿੰਨਤਾਂ ਕੱਢਣ ਦੀ ਕੀ ਲੋੜ ਆ ਦੱਸ। ਅਤੇ ਇੱਥੇ ਆ ਕੇ ਫਿਰ ਮੈਂ ਪਹਿਲਾਂ ਤਾਂ ਉਹ ਪੁਆਇੰਟ ਸਿਸਟਮ ਵਾਲਾ ਚੱਕਰ ਜਿਹਾ ਪਿਆ, ਉਹ ਜਿਹੜੀ ਐਕਸਪ੍ਰੈਸ ਐਂਟਰੀ 'ਚ ਫਾਈਲ ਲਾ ਦਿਓ, ਉਹਦੇ ਵਿੱਚ ਉਹ ਜਦੋਂ ਤਾਂ ਮੀਨਜ਼ 400 ਪੁਆਇੰਟਸ ਆਉਣ, ਉਦੋਂ ਮੀਨਜ਼ ਪੁਆਇੰਟਸ 350 ਰਹਿ ਜਾਣ, ਅਤੇ ਜਦੋਂ ਉਹ ਕਹਿ ਦੇਣ ਮੀਨਜ਼ 450, ਉਹ ਬਸ ਉੱਥੇ ਉਹ ਚੱਕਰ ਪਿਆ ਰਿਹਾ ਕਿ ਕਦੇ ਇੰਨੇ ਪੁਆਇੰਟਸ ਚਾਹੀਦੇ, ਕਦੇ ਇੰਨੇ ਚਾਹੀਦੇ ਆ। ਉਸ ਤੋਂ ਬਾਅਦ ਮੈਂ ਉਹ 1 ਸਾਲ ਬਾਅਦ ਉਹ ਦੇਖਿਆ ਅਤੇ 777 ਬੈਂਡਸ ਚਾਹੀਦੇ। ਮੈਂ ਦੱਸ ਉੱਥੇ ਤਾਂ ਕਿਤੇ ਕਿੱਡਾ ਕਿ ਉੱਥੇ 5 ਸਟਾਰ ਹੋਟਲ ਦੇ ਆਪਾਂ ਮਾਲਕ ਬਣ ਜਾਣਾ ਜਾ ਕੇ, ਜਿਹੜਾ ਇੰਨੀ ਭਕਾਈ ਕਰਨੀ ਆ। ਅਤੇ ਫਿਰ ਆਖਿਰ ਮੈਂ ਇੱਥੇ ਜਦੋਂ ਮੈਂ ਘਰ ਆਇਆ ਅਤੇ ਫਿਰ ਇੱਕ ਸਾਡੇ ਮੀਨਜ਼ ਆਪਾਂ ਇੱਕ ਘਰ ਜਿਹਾ ਬਣਵਾਇਆ, ਮੇਰੇ ਰਿਲੇਟਿਵਸ ਹੀ ਸੀਗੇ, ਉਹਨਾਂ ਨਾਲ ਮੈਂ ਚਲਿਆ ਗਿਆ ਥੋੜ੍ਹਾ ਆਪਣਾ ਘਰ ਵਗੈਰਾ ਦੇ ਵਿੱਚ। ਚੱਲ ਥੋੜ੍ਹਾ ਮਾਇੰਡ ਜਿਹੜਾ ਡਾਇਵਰਟ ਹੋ ਗਿਆ। ਉਸ ਤੋਂ ਬਾਅਦ ਮੇਰਾ ਫਰੈਂਡ ਸਰਕਲ ਸੀ, ਉਸ ਨੂੰ ਆਪਾਂ ਕਾਲ ਕੀਤੀ ਕਿ ਹੁਣ ਮੈਂ ਇੱਦਾਂ ਆਇਆ ਕੈਨੇਡਾ ਤੋਂ ਅਤੇ 1 ਸਾਲ ਹੋ ਗਿਆ ਅਤੇ ਕੀ ਕਰਨਾ ਚਾਹੀਦਾ। ਉਹ ਕਹਿੰਦੇ ਮੀਨਜ਼ ਉਹਨਾਂ ਨੇ ਮੈਨੂੰ, ਮੇਰਾ ਫਰੈਂਡ ਜੋ ਕਹਿੰਦਾ ਐਮਟੈਕ ਮੈਂ ਕਿਹਾ ਜੀ ਐਮਟੈਕ ਜੁਆਇਨ ਹੋ ਜਾਏ, ਕਿਉਂਕਿ ਮੈਂ ਉਸ ਟਾਈਮ ਬਿਲਕੁਲ ਜਿਸ ਤਰ੍ਹਾਂ ਇੰਡੀਆ ਤੋਂ ਬਿਲਕੁਲ ਹੀ ਡਿਸਕਨੈਕਟ ਹੋ ਗਿਆ ਸੀ, ਆਪਣੇ ਪੰਜਾਬ ਤੋਂ, ਸਿਸਟਮ ਤੋਂ, ਫੋਨਸ ਤੋਂ। ਨਾ ਤਾਂ ਇਹ ਪਤਾ ਸੀ ਕਿ ਇੱਥੇ ਫ਼ੋਨ ਕੰਪਨੀ ਕਿਹੜੀ ਆ, ਨਾ ਪਤਾ ਸੀ ਇੱਥੇ ਡੀਲਸ ਕੀ ਨੇ, ਨਾ ਇੱਥੇ ਇਹ ਪਤਾ ਸੀ ਕੀ ਕਾਲਜਿਸ 'ਚ ਚੱਲ ਰਿਹਾ। ਮੇਰਾ ਫਰੈਂਡ ਸਰਕਲ ਤਾਂ ਚਲੋ ਠੀਕ ਸੀਗਾ। ਉਹ ਫਿਰ ਮੈਂ ਐਮਟੈਕ ਇੱਥੇ ਜੁਆਇਨ ਕੀਤੀ ਆ ਕੇ, ਅਤੇ ਐਮਟੈਕ ਜੁਆਇਨ ਕਰਨ ਤੋਂ ਬਾਅਦ ਫਿਰ ਮੇਰਾ ਮਾਇੰਡ ਜਿਹੜਾ ਦੁਬਾਰਾ ਰੀਗੇਨ ਹੋਇਆ। ਨਹੀਂ ਤਾਂ ਉਹ ਤੋਂ ਆਉਣ ਤੋਂ ਬਾਅਦ ਇੰਨਾ ਜ਼ਿਆਦਾ ਮੀਨਜ਼ ਡਿਪਰੈਸ਼ਨ ਆ ਗਿਆ। ਅਤੇ ਡਿਪਰੈਸ਼ਨ ਇਸ ਕਰਕੇ ਆਉਂਦਾ ਕਿ ਮੀਨਜ਼ ਤੁਸੀਂ ਹੁਣ ਉੱਥੇ ਇੰਨਾ ਵਰਕ ਵੀ ਕੀਤਾ ਅਤੇ ਉਹ ਕੰਟਰੀਜ਼ ਵੀ ਡਿਵੈਲਪ ਨੇ, ਅਤੇ ਉਹ ਮੀਨਜ਼ ਜਿਹੜੇ ਹਾਰਡ ਵਰਕਰ ਨੇ ਉਹਨਾਂ ਨੂੰ ਉਹਨਾਂ ਦਾ ਕੁਛ ਧਿਆਨ ਹੀ ਨਹੀਂ ਰੱਖ ਰਹੀਆਂ। ਇਹ ਨਹੀਂ ਹੁਣ ਪਤਾ ਕੀ ਪ੍ਰੋਬਲਮ ਆ ਅਤੇ ਕੀ ਨਹੀਂ। ਅਤੇ ਚਲੋ ਆਪਾਂ ਤਾਂ ਛੱਡ ਕੇ ਆ ਗਏ। ਫਿਰ ਐਮਟੈਕ ਕੀਤੀ। ਐਮਟੈਕ ਤੋਂ ਬਾਅਦ ਫਿਰ ਮੈਂ ਥੋੜ੍ਹਾ ਜਿਹਾ ਉੱਥੇ ਮੈਨੂੰ ਜੋਬ ਮਿਲ ਗਈ ਕੁਦਰਤੀ। ਉਦੋਂ ਜੋਬ ਮਿਲਣ ਦੇ ਟਾਈਮ ਪੀਰੀਅਡ ਤਾਂ ਹੈ ਨਹੀਂ ਸੀ। ਐਮਟੈਕ ਕੰਪਲੀਟ ਕਰਨ ਤੋਂ ਬਾਅਦ ਇੱਕ ਕਾਲਜ ਦੇ ਵਿੱਚ ਮੈਂ ਅਸਿਸਟੈਂਟ ਪ੍ਰੋਫੈਸਰ ਪੜ੍ਹਾਇਆ, ਉੱਥੇ ਇੰਜੀਨੀਅਰਿੰਗ ਕਾਲਜ ਸੀ ਆਪਣਾ ਜਲੰਧਰ। ਅਤੇ ਜਿਹੜਾ ਮੇਰਾ ਜ਼ਿਆਦਾ ਟਾਈਮ ਪੀਰੀਅਡ ਆ ਉਹ ਮੀਨਜ਼ ਜਲੰਧਰ ਸਿਟੀ 'ਚ ਹੀ ਲੰਘਿਆ। ਮੀਨਜ਼ ਉੱਥੇ ਮੇਰੇ ਤੁਸੀਂ ਕਹਿ ਲਓ ਲਾਈਫ ਦੇ 25-30 ਸਾਲ ਜਿਹੜੇ ਜਲੰਧਰ ਸਿਟੀ 'ਚ ਲੰਘ ਗਏ। ਅਤੇ ਫਿਰ ਮੀਨਜ਼ ਉਸ ਤੋਂ ਬਾਅਦ ਜੋਬ ਮੈਂ ਉੱਥੇ 1 ਸਾਲ ਵਾਂਗ ਕੀਤੀ ਅਤੇ ਆਪਣਾ ਘਰ ਆ ਗਏ। ਘਰ ਖੇਤੀ ਦਾ ਆਪਣਾ ਅਸੀਂ ਕੰਮ ਜਿਹਨੂੰ ਫਾਰਮਿੰਗ ਕਹਿੰਦੇ ਆ, ਫਿਰ ਮੈਂ ਇਹ ਥੋੜ੍ਹਾ ਜਿਹਾ ਸਟਾਰਟ ਕਰ ਲਿਆ। ਅਤੇ ਸਟਾਰਟ ਕਰਕੇ 4-5 ਸਾਲ ਇਹ ਦੇਖਿਆ ਇਹ ਕੰਮ ਸਭ ਤੋਂ ਵਧੀਆ ਵਾ ਜਿਹੜਾ ਫਾਰਮਿੰਗ ਦਾ। ਅਤੇ ਚਲੋ ਔਖ ਤਾਂ ਹੁੰਦੀ ਆ, ਜਿਹੜਾ ਬੰਦਾ ਬਾਹਰ ਰਿਹਾ ਹੋਵੇ ਆਪਣੇ ਘਰ ਤੋਂ, ਜਾਂ ਸਿਟੀ 'ਚ ਰਿਹਾ ਹੋਵੇ, ਜਾਂ ਫੋਰਨ ਕੰਟਰੀ 'ਚੋਂ ਆਇਆ ਹੋਵੇ। ਪਰ ਠੀਕ ਸੀ ਕਿਉਂਕਿ ਕੰਮ ਜਿਹੜਾ ਫੋਰਨ ਕੰਟਰੀ ਦਾ ਹੀ ਮੀਨਜ਼ ਜ਼ਿਆਦਾ ਵਾ, ਅਤੇ ਇੱਥੇ ਤਾਂ ਚਲੋ ਰੱਬ ਦੇ ਆਸਰੇ ਹੁੰਦੀ ਖੇਤੀ। ਤੁਹਾਨੂੰ ਪਤਾ ਹੀ ਹੈ, ਜੇ ਰੱਬ ਦਾ ਸਾਥ ਰਹੇ, ਮੌਸਮ ਠੀਕ ਰਹੇ, ਫਿਰ ਤਾਂ ਕੋਈ ਕਦੇ ਤੁਹਾਨੂੰ ਲੋਸ ਹੁੰਦਾ ਨਹੀਂ। ਅਤੇ ਇਹ ਵੀ ਉਸ ਤੋਂ ਬਾਅਦ ਤੁਸੀਂ ਕਹੋਗੇ ਜਦੋਂ ਫਾਰਮਿੰਗ ਦਾ ਸੀ ਉਹ 'ਚ ਫਿਰ 9 to 5 ਆਪਾਂ ਘਰ ਹੁੰਦੇ ਹਾਂ। ਫਿਰ ਮੈਂ ਰਾਈਟਰ ਸੀ। ਮੈਂ ਅਜੇ ਤੱਕ ਲਿਖਿਆ ਤਾਂ ਬਹੁਤ ਘੱਟ ਸੀ ਆਪਣੀ ਲਾਈਫ ਦੇ ਵਿੱਚ, ਪਰ ਫਿਰ ਮੈਂ ਲਿਖਣਾ ਸ਼ੁਰੂ ਕਰਤਾ। ਫਿਰ ਮੈਂ 1 ਮੂਵੀ ਲਿਖੀ ਪੰਜਾਬੀ, ਫਿਰ ਮੈਂ ਦੂਸਰੀ ਮੂਵੀ ਲਿਖੀ ਪੰਜਾਬੀ, ਤੀਸਰੀ ਮੂਵੀ ਲਿਖੀ। ਉਸ ਤੋਂ ਬਾਅਦ ਮੈਂ ਮੀਨਜ਼ ਇੱਕ ਵੈੱਬ ਸੀਰੀਜ਼ ਲਿਖੀ, ਅਤੇ ਉਹ ਹਜੇ ਮੀਨਜ਼ ਕੰਟੈਕਟ ਵਗੈਰਾ ਨਹੀਂ ਕਿਸੇ ਨਾਲ ਕੀਤਾ ਸੀ, ਪਰ ਜਿਹੜੇ ਆਪਣੇ ਵਿਚਾਰ ਹੁੰਦੇ ਨੇ ਜਦੋਂ ਆਪਾਂ ਲਿਖ ਸਕਦੇ ਹਾਂ ਅਤੇ ਫਿਰ ਆਪਾਂ ਲਿਖ ਹੀ ਸਕਦੇ ਹਾਂ। ਅਤੇ ਜਦੋਂ ਮੈਂ ਕਿਹਾ ਚਲੋ ਕੰਟੈਕਟ ਵੀ ਚਲੋ ਕਰ ਲਾਂਗੇ, ਜਦੋਂ ਕੋਈ ਟਾਈਮ ਪੀਰੀਅਡ ਆਏਗਾ ਕੋਈ ਦੇਖ ਲਾਂਗੇ, ਕੋਈ ਡਾਇਰੈਕਟਰ ਕੋਈ ਮਿਲੇਗਾ ਬਾਈ ਲੱਕ, ਕੋਈ ਪ੍ਰੋਡਿਊਸਰ ਡਾਇਰੈਕਟਰ ਹੁੰਦਾ ਅਤੇ ਬੰਦਾ ਫਿਰ ਗੱਲ ਕਰਦਾ। ਅਤੇ
ਇਸ ਤਰੀਕੇ ਨਾਲ ਮੀਨਸ ਇਹ ਤੁਸੀਂ ਦੇਖ ਲਓ ਇੰਨਾ ਜ਼ਿਆਦਾ ਇਸ ਤਰ੍ਹਾਂ ਜਿਹੜਾ ਟਾਈਮ ਪੀਰੀਅਡ ਨਿਕਲਿਆ ਅਤੇ ਮੇਰਾ ਜਿਹੜਾ ਲਾਈਫ ਦਾ ਟਾਈਮ ਪੀਰੀਅਡ ਆ 5th ਤੱਕ ਮੈਂ ਜਲੰਧਰ ਸਿਟੀ 'ਚ ਪੜ੍ਹਿਆ ਹੋਇਆ। ਮੈਂ 89 'ਚ ਸ਼ਾਇਦ ਮੈਂ ਉੱਥੇ ਚਲਿਆ ਗਿਆ ਸੀ ਅਤੇ ਉਸ ਤੋਂ ਬਾਅਦ ਮੈਂ 5th ਤੱਕ ਉੱਥੇ ਪੜ੍ਹਿਆ ਜਲੰਧਰ ਤੋਂ ਬਾਅਦ 6 to 10th ਮੈਂ ਇੱਥੇ ਆਪਣੇ ਪਿੰਡ ਆ ਗਿਆ। ਇੱਥੇ ਸਕੂਲ ਸੀ CBSE, ਉੱਥੇ ਪੜ੍ਹਿਆ ਅਤੇ ਇੱਥੇ ਮੈਂ 4-5 ਸਾਲ ਹੀ ਰਿਹਾ ਸੀ ਆਪਣੇ ਵਿਲੇਜ ਵਿੱਚ, ਪਿੰਡ ਵਿੱਚ। ਫਿਰ ਮੈਂ ਜਲੰਧਰ ਮੂਵ ਹੋ ਗਿਆ, ਫਿਰ +1 +2 ਨਾਨ ਮੈਡੀਕਲ BTech ਇੰਜੀਨੀਅਰਿੰਗ ਸਾਰੀ ਉੱਥੇ ਕੰਪਲੀਟ ਕੀਤੀ। ਫਿਰ ਜਿੰਨਾ ਟਾਈਮ 2007 ਦੇ ਵਿੱਚ ਇੰਜੀਨੀਅਰਿੰਗ ਕੰਪਲੀਟ ਕੀਤੀ ਸੀ। ਫਿਰ 2007 'ਚ 8-9 'ਚ ਉੱਥੋਂ ਉਦੋਂ ਮੀਨਸ ਰਿਸੈਸ਼ਨ ਦਾ ਪੀਰੀਅਡ ਚੱਲ ਰਿਹਾ, ਜੋਬਸ ਵਗੈਰਾ ਆਪਣੇ ਵੈਸੇ ਵੀ ਪੰਜਾਬ ਦੇ ਵਿੱਚ ਤਾਂ ਜੋਬਸ ਇੰਜੀਨੀਅਰਿੰਗ ਦੀਆਂ ਹੁੰਦੀਆਂ ਨਹੀਂ, ਅਤੇ ਬੰਗਲੌਰ ਵਗੈਰਾ ਮੂਵ ਹੋਣਾ ਪੈਂਦਾ ਸੀ। ਉਹ ਚਲੋ ਆਪਾਂ ਹੋਈ ਨਹੀਂ, ਕਿਉਂਕਿ ਚਲੋ ਆਪਣੇ ਕੋਲ ਆਪਣੇ ਬਿਜ਼ਨਸ ਹੈਗੇ ਸੀ ਅਤੇ ਇੱਥੇ ਮੈਂ ਕਿਹਾ ਕੋਈ ਆਪਾਂ ਬਿਜ਼ਨਸ ਵਗੈਰਾ ਕਰ ਹੀ ਸਕਦੇ ਹਾਂ, ਉੱਥੇ ਮੂਵ ਹੋ ਕੇ ਕੀ ਕਰਨਾ। ਅਤੇ ਪਰ ਫਿਰ ਉਦੋਂ ਮੀਨਸ ਜ਼ਿਆਦਾ ਜਿਹੜਾ ਜ਼ੋਰ ਸੀ ਉਹ ਬਾਹਰ ਜਾਣ ਦਾ ਹੀ ਸੀ ਕਿ ਬਾਹਰ ਸਟੱਡੀ ਬੇਸ 'ਤੇ ਚਲੇ ਜਾਓ। ਫਿਰ 2009 ਦੇ ਵਿੱਚ ਮੈਂ IELTS ਦਾ ਐਗਜ਼ਾਮ ਦੇ ਕੇ ਅਤੇ 2010 'ਚ ਫਿਰ ਮੈਂ ਉੱਥੇ ਮੀਨਸ ਕੈਨੇਡਾ ਚਲਾ ਗਿਆ। ਅਤੇ ਬਾਕੀ ਜਿਹੜੀ ਲਾਈਫ ਇਸ ਤਰੀਕੇ ਨਾਲ ਇੰਨਾ ਜਿਹੜਾ ਸਟਰਗਲ ਹੁਣ ਤੱਕ ਹੈਂਡਲ ਟਾਈਮ ਪੀਰੀਅਡ ਆ, ਇਸ ਦੇ ਵਿੱਚ ਹੁਣ ਵੈਬ ਸੀਰੀਜ਼ ਆਪਾਂ ਲਿਖਦੇ ਹਾਂ। ਫੇਸਬੁੱਕ ਦਾ ਪੇਜ ਹੈਗਾ ਮੇਰਾ ਇੱਕ ਵੈਬ ਸੀਰੀਜ਼, ਉਹ ਦੇਖਿਆ ਕਰ, ਉਹ ਦੇਖੋ ਤੁਸੀਂ। ਉਹਦੇ 'ਚ ਮੈਂ ਇੱਕ ਡਾਇਲੋਗਸ ਵੀ ਲਿਖੇ ਹੋਏ ਆ ਕਿ ਕਿਸ ਤਰ੍ਹਾਂ ਤੁਸੀਂ ਡਾਇਲੋਗਸ ਲਿਖ ਸਕਦੇ ਹਾਂ। ਇੱਕ ਆਪਣਾ ਫੇਸਬੁੱਕ 'ਤੇ ਇਤਿਹਾਸ ਦਾ ਪੇਜ ਆ, ਸਿੱਖ ਇਤਿਹਾਸ ਦਾ, 'ਚ ਮੈਂ ਬੁੱਕ ਰੀਡਿੰਗ ਕੀਤੀ ਹੋਈ ਹੈ। ਬੁੱਕ ਟੈਲਰ ਦੇ ਬਾਰੇ ਮੈਂ ਇੱਕ ਵੀਡੀਓ ਵੀ ਇਹਦੇ 'ਚ ਟਾਕ ਸ਼ੋਅ 'ਚ ਵੀ ਗੱਲ ਕੀਤੀ ਸੀ ਬੁੱਕ ਟੈਲਰ ਦੇ ਬਾਰੇ। ਬੁੱਕ ਟੈਲਰ ਹੋਣਾ ਬਹੁਤ ਜ਼ਰੂਰੀ ਹੈ। ਉਹਦੇ ਵਰਡ ਟੂ ਵਰਡ ਜਿਹੜੀ ਆਪਾਂ ਸਿੱਖ ਇਤਿਹਾਸ ਦੀ ਜਿਹੜੀ ਬੁੱਕ ਉਹ ਰੀਡ ਕੀਤੀ ਹੈ। ਅਤੇ ਸਿੱਖ ਇਤਿਹਾਸ ਬਹੁਤ ਇੰਟਰਸਟਿੰਗ ਇਤਿਹਾਸ ਹੈ ਅਤੇ ਬੜਾ ਤੁਹਾਨੂੰ ਮੀਨਸ ਚੰਗਾ ਲੱਗੇਗਾ ਜਦੋਂ ਤੁਸੀਂ ਉਹ ਸੁਣੋਗੇ। ਉਹ ਫੇਸਬੁੱਕ 'ਤੇ ਪੇਜ ਸਿੱਖ ਇਤਿਹਾਸ, ਅਤੇ ਤੁਹਾਨੂੰ ਸ਼ੋਅ ਦਾ ਨਾਮ ਪਤਾ ਵਾ ਅਤੇ ਨਾਮ ਮੇਰਾ ਵੀ ਲਿਖਿਆ ਹੁੰਦਾ ਉੱਤੇ, ਇੰਜੀਨੀਅਰ ਵਕੀਲ ਖੋਸਾ। ਤੁਸੀਂ ਜੋ ਸਰਚ ਕਰੋਗੇ ਅਤੇ ਉਹ ਫੇਸਬੁੱਕ 'ਤੇ ਆ ਜਾਏਗਾ, ਅਤੇ ਉਹ ਤੁਸੀਂ ਸਿੱਖ ਇਤਿਹਾਸ ਦਾ ਪੇਜ ਚੈੱਕ ਕਰ ਸਕਦੇ ਹਾਂ। ਇੱਕ ਪੰਜਾਬੀ ਫਿਲਮ ਰਾਈਟਰ ਦਾ ਪੇਜ ਆ, ਉਹ ਦੇਖ ਸਕਦੇ ਹਾਂ। ਅਤੇ YouTube 'ਤੇ ਆਪਣੇ ਲਾਈਵ ਟਾਕ ਐਟ 8 PM 'ਚ ਤਾਂ ਆਪਾਂ ਹੁਣ ਇਹ ਸ਼ੁਰੂ ਕੀਤਾ ਹੀ ਹੋਇਆ। ਇਹ ਮੀਨਸ ਜਸਟ ਇੱਕ ਟਾਕਸ ਵਾਸਤੇ ਆ, ਮੀਨਸ ਇੱਦਾਂ ਨਹੀਂ ਹੈ ਕੋਈ ਸਾਡੇ ਲੱਖਾਂ ਕਰੋੜਾਂ ਵਿਊਜ਼ ਆ ਜਾਣ। ਜਿਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਤਾਂ ਫਿਰ ਮੀਨਸ ਬੰਦਾ ਪਹਿਲਾਂ ਉਹ ਚੀਜ਼ਾਂ ਨੂੰ ਦੇਖਦਾ ਹੈ ਕਿ ਵਿਊ ਵਗੈਰਾ ਕਿੱਦਾਂ ਆਉਂਦੇ ਨੇ। ਅਤੇ ਜਿਹੜਾ ਮੇਰਾ ਚੈਨਲ ਹੈ ਇਹ ਵੀ 2011 ਦਾ ਬਣਿਆ ਹੋਇਆ, ਪੁਰਾਣਾ ਚੈਨਲ। ਉਦੋਂ ਮੀਨਸ ਜਿਸ ਤਰ੍ਹਾਂ ਆਪਾਂ ਬਣਾ ਲੈਂਦੇ ਹਾਂ ਕੁਦਰਤੀ, ਇਸ ਤਰ੍ਹਾਂ ਬਣਿਆ ਹੋਇਆ ਆਪਣਾ ਚੈਨਲ ਆ। ਅਤੇ ਹੁਣ ਜਿਹੜਾ ਟਾਕ ਸ਼ੋਅ ਦਾ ਮਤਲਬ ਇਹੀ ਸੀ ਕਿ ਜੋ ਆਪਣੀ ਇਨਫੋਰਮੇਸ਼ਨ ਆ, ਜੋ ਐਕਸਪੀਰੀਅੰਸ ਆ, ਇਹ ਸ਼ੇਅਰ ਕੀਤਾ ਜਾਵੇ, ਤਾਂ ਕਿ ਜੋ ਆਪਾਂ ਤੁਸੀਂ ਦੇਖ ਸਕਦੇ ਹਾਂ ਆਪਣੀਆਂ 13 ਟਾਕਸ ਹੋਈਆਂ ਵਾ, ਅਤੇ ਅਲੱਗ-ਅਲੱਗ ਡਿਫਰੈਂਟ 'ਤੇ ਕੀ ਸਕਿੱਲਸ 'ਤੇ ਟਾਕ ਦਾ ਮਤਲਬ ਕੀ ਆ। ਉਹ ਜੇ ਤੁਸੀਂ ਰੈਗੂਲਰ ਜਿਹੜਾ ਬੰਦਾ ਉਹ ਸੁਣਦਾ ਰਹੇਗਾ, ਉਹ ਜੇ ਤੁਸੀਂ ਜ਼ਿਆਦਾ ਇਹ ਨਾ ਦੇਖੋ ਕਿ ਮੀਨਸ ਉਹਦੀ ਕਈਆਂ ਨੂੰ ਹੁੰਦਾ ਕਿ ਸਾਊਂਡ ਇਸ ਤਰ੍ਹਾਂ ਆ ਜਾਂ ਮੀਨਸ ਪਿਕਚਰ ਇਸ ਤਰ੍ਹਾਂ ਆ, ਅਤੇ ਪਰ ਉਹਦੇ 'ਚ ਸਿਰਫ ਆਪਾਂ ਗੱਲ ਨੌਲੇਜ ਦੀ ਕੀਤੀ ਆ। ਜਿਹੜਾ ਆਪਣਾ ਲਾਈਵ ਟਾਕ ਐਟ 8 PM ਇਹਦੇ 'ਚ ਆਪਾਂ ਸਿਰਫ ਅਤੇ ਸਿਰਫ ਨੌਲੇਜ ਦੇ ਬਾਰੇ ਹੀ ਆਪਾਂ ਇਹ ਮੀਨਸ ਇਹ ਰੱਖਿਆ ਹੋਇਆ ਵਾ, ਕਿ ਤਾਂ ਕਿ ਜਿਹੜੇ ਟੀਨਏਜਰਸ ਆ, 18 ਈਅਰਸ ਦਾ ਥੋੜ੍ਹੇ ਏਜ ਜ਼ਿਆਦਾ ਵਾਲੇ ਆ, ਜਾਂ ਜਿਨ੍ਹਾਂ ਦੀ ਏਜ ਜ਼ਿਆਦਾ, ਉਹ ਵੀ ਜੇ ਮੀਨਸ ਸੁਣਨਾ ਪਸੰਦ ਕਰਦੇ ਉਹ ਵੀ ਆਪਣਾ ਸੁਣ ਸਕਦੇ ਆ। ਇਸ ਤਰੀਕੇ ਨਾਲ ਆਪਾਂ ਇੱਕ ਨੌਲੇਜ ਬੇਸਡ ਹੀ ਇਹ ਟਾਕ ਸ਼ੋਅ ਕੀਤਾ। ਅਤੇ ਨੈਕਸਟ ਆਪਾਂ ਹੁਣ 2-3 ਐਪੀਸੋਡ ਦੇਖਾਂਗੇ ਜਿੰਨੇ ਕਰ ਸਕੇ। ਫਿਰ ਸੀਜ਼ਨ 1 ਕਲੋਜ਼ ਕਰਕੇ ਸੀਜ਼ਨ 2 ਆਪਾਂ ਇੱਕ ਵਧੀਆ ਹੋਰ ਐਡਵਾਂਸ ਤਰੀਕੇ ਨਾਲ ਸਟਾਰਟ ਕਰਾਂਗੇ। ਅਤੇ ਅੱਜ ਆਪਣੀ ਇਹ ਗੱਲਬਾਤ ਸੀ ਕਿ ਐਕਸਪੀਰੀਅੰਸ ਲਾਈਫ ਦਾ, ਕਿ ਕਿਸ ਤਰ੍ਹਾਂ ਲਾਈਫ ਇਹ ਸੀ, ਕਿਸ ਤਰ੍ਹਾਂ ਆਪਾਂ ਫੋਰਨ ਕੰਟਰੀਜ਼ ਦੀ ਕੀ ਐਕਸਪੀਰੀਅੰਸ ਸੀ, ਐਜੂਕੇਸ਼ਨ ਸੀ ਜੋ ਆਪਾਂ ਕੀਤੀ, ਕਿਸ ਤਰ੍ਹਾਂ ਮੂਵੀਜ਼ ਆਪਾਂ ਲਿਖਣੀਆਂ ਸ਼ੁਰੂ ਕੀਤੀਆਂ। ਇਹ ਤੁਹਾਨੂੰ ਇਹ ਤੋਂ ਸੁਣ ਕੇ ਹੋ ਸਕਦਾ ਕਿ ਤੁਹਾਡਾ ਐਕਸਪੀਰੀਅੰਸ ਬਣਿਆ ਹੋਵੇ। ਅਤੇ ਇਸ ਦੇ ਨਾਲ ਹੀ ਆਪਾਂ ਅੱਜ ਇੰਨੀ ਗੱਲ ਕਰਾਂਗੇ। ਕੱਲ੍ਹ ਫਿਰ ਆਪਾਂ ਹੁਣ ਟੌਪਿਕ ਕੋਈ ਦੇਖਾਂਗੇ ਵਧੀਆ, ਅਤੇ ਜ਼ਿਆਦਾਤਰ ਆਪਾਂ ਪਾਵਰ ਆਫ ਲਿਸਨਿੰਗ 'ਤੇ ਕੱਲ੍ਹ ਨੂੰ ਗੱਲ ਕਰਾਂਗੇ। ਅਤੇ ਇਸ ਦੇ ਨਾਲ ਹੀ ਬਹੁਤ ਬਹੁਤ ਧੰਨਵਾਦ। ਥੈਂਕ ਯੂ।